ਸਫ਼ਰ ਹੈ, ਸਹੀ ਟਾਈਮ 'ਤੇ ਪਹੁੰਚ ਜਾਵਾਂਗੇ, ਪਰ ਆਪ ਜੀ ਨੂੰ ਪਤਾ ਹੈ ਕਿ ਰਸਤੇ ਵਿੱਚ ਟ੍ਰੈਫਿਕ ਕਾਰਨ ਲੇਟ ਹੋ ਗਏ, ਇਸ ਗੱਲ ਦੀ ਮੈਂ ਮਾਫ਼ੀ ਚਾਹੁੰਦਾ। ਉਹ ਕਿਸੇ ਦੇ ਵੱਸ ਦੀ ਗੱਲ ਨਹੀਂ, ਕੁਦਰਤੀ ਕਈ ਵਾਰੀ ਐਸਾ ਹੋ ਜਾਂਦਾ। ਸੋ ਆਪ ਜੀ ਨੇ ਜਥਿਆਂ ਪਾਸੋਂ ਕਥਾ ਕੀਰਤਨ ਦਾ ਆਨੰਦ ਮਾਣਿਆ। ਮੈਂ ਬਹੁਤਾ ਸਮਾਂ ਤੁਹਾਡਾ ਨਹੀਂ ਲਵਾਂਗਾ, ਥੋੜ੍ਹਾ ਜਿਹਾ ਸਮਾਂ ਰਲ ਮਿਲ ਕੇ ਮਨ ਬਿਰਤੀਆਂ ਨੂੰ ਇਕਾਗਰ ਕਰਕੇ ਬੈਠਣ ਦਾ ਯਤਨ ਕਰੀਏ। ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਰਲ ਮਿਲ ਬੈਠਣ ਦਾ ਸੁਭਾਗ ਬਖਸ਼ਿਆ। ਕੁਝ ਸਮਾਂ ਮਨ ਬਿਰਤੀਆਂ ਇਕਾਗਰ ਕਰਕੇ ਪ੍ਰਭ ਮਿਲ ਪੇ ਕੋ ਪ੍ਰੀਤ ਮਨ ਲਗੀ ਪਾਇ ਲਗੋ ਮੋਹਿ ਕਰੋ ਬੇਨਤੀ ਕੋ ਸੰਤ ਮਿਲੇ ਬੜ ਭਾਗੀ ਮਨ ਰਪਉ ਤਨ ਰਾਖੋ ਅਗੇ ਮਤ ਮੋਹਿ ਸਗਲ ਤਿਆਗੀ ਜੋ ਪ੍ਰਭ ਕੀ ਹਰ ਕਥਾ ਸੁਣਾਵੇ ਆਨੰਦਿਨ ਫਿਰੋ ਤਿਸ ਪਿਛੈ ਬੈਰਾਗੀ ਪੂਰਵ ਕਰਮ ਅੰਕੁਰ ਜਬ ਪ੍ਰਗਟੇ ਭੇਟਿਓ ਪੁਰਖ ਰਸਕ ਬੈਰਾਗੀ ਮਿਟਿਓ ਅੰਧੇਰ ਮਿਲਤ ਹਰ ਨਾਨਕ ਜਨਮ ਜਨਮ ਕੀ ਸੋਈ ਜਾਗੀ ਜਨਮ ਜਨਮ ਕੀ ਸੋਈ ਜਾਗੀ ਮਿਟਿਓ ਅੰਧੇਰ ਮਿਲਤ ਹਰ ਨਾਨਕ ਮਿਟਿਓ ਅੰਧੇਰ ਮਿਲਤ ਹਰ ਨਾਨਕ ਜਨਮ ਜਨਮ ਕੀ ਸੋਈ ਜਾਗੀ ਵਾਹਿਗੁਰੂ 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 ਵਾਹਿਗੁਰੂ
Vaheguru, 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 Vaheguru,
Nam Sri Nam Sri Nam Sri Nam Sri
सच नाल जुड़ना है जिंदगी विच नाम दा आउना सच दा आउना है जिंदगी च वाहिगुरु जी दा वासा हो गया है बंदा नाम नाल जुड़ गया है इहदी पछाण है कि अंदरों बाहरों सच्चा है दिन रात नाम नाल जुड़न दा मतलब है जिंदगी च कोई झूठ नहीं कोई पड़ता नहीं अंदरों बाहरों सच्चा है ते शांत है टिकिया होया आनंद च रहिंदा मस्त रहिंदा क्यों बई सच नाल जुड़िया सच नाल जुड़िया हमेशा शांत रहिंदा इस करके हिरदे तो कहना बड़ा औखा है जीव ते वाहिगुरु हुण जिवें आपां सारिआं ने जपिआ देखो जरा जीव तो वाहिगुरू वाहिगुरू आप सारे ही कहने जिवें हुण आप सारे वाहिगुरू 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 जपने ऐदां जपण वाले ते दुनिया विच लखां ही ने लखां ने ऐदां जपण पर महाराज कहिंदे ने कोटन मैं नानक को नारायण जी चित करोड़ां चों इक है जिहदा चित हमेशा नारायण नाल वाहिगुरू नाल लग्गिआ रहिंदा जीव तो कहता वाहिगुरु ध्यान विच वाहिगुरु है ही नहीं ध्यांदा वो है जिहड़ा ध्यान च सच नूं रखदा है परमात्मा जी नूं रखदा है मालक नूं हमेशा ध्यान च रखदा है हमेशा ध्यांदा है वो है असली ते जदों बंदा मनो कहिंदा है हुण आपां जिद्दां कहिंदे आ अखां जीवां विसरै मर जा आखण औखा साधा नाम औखा की आपां ते बथेरा वाहिगुरू वाहिगुरू गया सारी सारी रात कहन वाले कहिंदे ने वाहिगुरू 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 की औखा है गुरु नानक साहिब कहिंदे ने औखा है आखण औखा साचा नाम इहदा मतलब फिर की होया आखण औखा मतलब की है जीव कह देगी वाहिगुरू मन नहीं कहिंदा भाई मन ते उस वाहिगुरू नूं मनदा ही नहीं मन बड़ा चंद्रा है ਇਹਦੇ ਮਨ ਦਾ ਹੀ ਨਹੀਂ ਕਿ ਰੱਬ ਹੈ ਮਨ ਦੇ ਕਹਿੰਦਾ ਰੱਬ ਹੈ ਹੀ ਜੀਵ ਕਹਿੰਦੀ ਵਾਹਿਗੁਰੂ ਮਨ ਕਹਿੰਦਾ ਰੱਬ ਹੈ ਹੀ ਭਲਾ ਸੋਚੋ ਜਿਹੜੇ ਬੰਦੇ ਦਾ ਕਹਿੰਦਾ ਮਨ ਰੱਬ ਹੈ ਮਨ ਜਿਹਦਾ ਮੰਨਦਾ ਹੈ ਉਹਨੂੰ ਕੋਈ ਹੋਰ ਉਪਦੇਸ਼ ਦੇਣ ਦੀ ਤੇ ਲੋੜ ਹੀ ਨਹੀਂ ਪਿੱਛੇ ਰਹਿ ਜਿਹਦਾ ਮਨ ਮੰਨਦਾ ਹੈ ਰੱਬ ਹੈ ਉਹਨੂੰ ਹੋਰ ਉਪਦੇਸ਼ ਦੇਣ ਦੀ ਲੋੜ ਹੀ ਨਹੀਂ ਉਹਨੇ ਜ਼ਿੰਦਗੀ 'ਚ ਕੋਈ ਗਲਤੀ ਨਹੀਂ ਕਰਨੀ ਧੋਖਾ ਨਹੀਂ ਕਰਨਾ ਵਾਹਿਗੁਰੂ ਜੀ ਹੈ ਨੇ ਮੇਰੀ ਪਤਨੀ ਚ ਵੀ ਨੇ ਮੇਰੇ ਬੱਚਿਆਂ ਚ ਵੀ ਨੇ ਘੱਟ ਘੱਟ ਮੈਂ ਹਰ ਜੂ ਬਸਾ ਜਿਹੜਾ ਮੰਨਦਾ ਹੈ ਉਹ ਗਲਤੀ ਕਿੱਦਾਂ ਕਰੇਗਾ ਜੇ ਗਲਤੀ ਕਰ ਰਿਹਾ ਜੇ ਠੱਗੀ ਕਰ ਰਿਹਾ ਜੇ ਬੇਈਮਾਨੀ ਕਰ ਰਿਹਾ ਜੇ ਪਖੰਡ ਕਰ ਰਿਹਾ ਜੇ ਧੋਖਾ ਕਰ ਰਿਹਾ ਇਹਦਾ ਮਤਲਬ ਇਹ ਹੈ ਜੀਵ ਕਹਿੰਦੀ ਵਾਹਿਗੁਰੂ ਮਨ ਚੰਦਰਾ ਕਹਿੰਦਾ ਰੱਬ ਹੈ ਹੀ ਨਹੀਂ ਰੱਬ ਹੈ ਹੀ ਨਹੀਂ ਐਵੇਂ ਗੱਲਾਂ ਬਣਾਈਆਂ ਮਾਫ ਕਰਨਾ ਇਹ ਹਾਲ ਜੀਵ ਤੋਂ ਕਹਿਣ ਨਾਲ ਕੋਈ ਧਰਮੀ ਨਹੀਂ ਹੋ ਜਾਂਦਾ ਮਨ ਮੰਨੇ ਅੱਛਾ ਜੀ ਫਿਰ ਮਨ ਕਿੱਦਾਂ ਮੰਨੇ ਰੱਬ ਹੈ ਪਰਮਾਤਮਾ ਜੀ ਹੈ ਨੇ ਵਾਹਿਗੁਰੂ ਜੀ ਹੈ ਨੇ ਮਨ ਕਿੱਦਾਂ ਮੰਨੇ ਬਸ ਇਹੀ ਮਨਾਉਣਾ ਸਾਡੇ ਗੁਰੂ ਜੀ ਨੇ ਗੁਰੂ ਗ੍ਰੰਥ ਸਾਹਿਬ ਨੇ ਇਹੀ ਤੇ ਮਨਾਉਣਾ ਸਾਨੂੰ ਵੀ ਰੱਬ ਹੈ ਪਰਮਾਤਮਾ ਸੱਚ ਹੈ ਜੇ ਤੂੰ ਪਰਮਾਤਮਾ ਨਾਲ ਜੁੜ ਗਿਆ ਤੇ ਸੱਚਾ ਹੋ ਜਾ ਜਿਹਨਾਂ ਅਸੀਂ ਅੰਦਰੋਂ ਬਾਹਰੋਂ ਸੱਚੇ ਹੋ ਗਏ ਫਿਰ ਰੱਬ ਵਰਗੇ ਹੋ ਗਏ ਜਿਨ੍ਹਾਂ ਨਾਲ ਵਿਸਰੈ ਨਾਮ ਸੇਕ ਨੇ ਭੇਦ ਨਾ ਜਾਣੋ ਮੂਲ
साई जी है, साई वर्गे बन गए फिर साई रब बने नहीं, रब वर्गे बन गए। ये भी रब बन के बह जाएंगे फिर रब बन के हम सू मे टेको नहीं, ओदे गुण साडे जा गए असी ओदे नाल इन्ना प्यार, क्योंकि गुरु ग्रंथ साहब सानू इन्ना प्यार वाहिगुरु जी नाल पवा दिंदे ने साडा, जिदे जिदे नाल असी प्यार करदे होईए ना, बंदा जिदे नाल इश्क करदा है ओदे वर्गा ही बनना शुरू हो जांदा है। ये इश्क हकीकी है, असली इश्क है, जदों भगत भगवान नाल करदा है, सिख गुरु नाल करदा है, फिर गुरु वर्गा हो जांदा है, रब वर्गे गुण ओहदे च आउणे शुरू हो जांदे आ, परमात्मा वर्गा ओह हो जांदा है। कदों? जदों गुरु जी तो ज्ञान लैंदा गुर किरपा जिहे नरको, किरपा की निशानी असी ते ओह सीरियलां विच नाटकां च वेंदे रहे आ, अहे जी एदां अगला हथ जोड़ के खड़ा है, ओह फिर विचों एक जोत मूर्ति चो निकलदी है, ओह बंदे दे विच जोत वड़ जांदी है, असी भी शायद यही सोचते हैं भी इदां ही कोई जोत निकलनी है साडे च वड़ जानी है, किरपा हो जानी, जां साडे गुरु जी ने कदी इदां खड़ना है आके, फिर उन्होंने इदा हाथ करना, उन्होंने हाथ चो लाइटा निकलनिया ने, मेरे सिर च पैनिया ने, मैं उदू उड़ीक रहा भी किरपा करे आके, क्यों जी गुर किरपा यही है, ऐदा ही होगी जिदा वेंदे रहे नाटक च भी ऐदा ही कदे आन गए तो ऐदा बस ऐदा हाथ करे फिर उद चान निकल के साडे सिर च पै गया हो जाने फिर किरपा, फिर खोले असी भी उड्डन लग जाएंगे, नहीं गुरु की किरपा है वह तो कर गए ने, वह तो हो रही है। आज जो गुरबाणी का शब्द पढ़िया जाता है उदों किरपा का ही मीह पैंदा है, साढ़े भांडे मुद्दे बजे आप सुनते नहीं, जो सुन ले नहीं मनते नहीं, जो आप सुनते हैं उदो मीह पैंदा, हो गुरु के ज्ञान का मीह पैंदा है, जो शब्द पढ़िया जाता है उदो ये किरपा है गुरु की, यह गुरप्रसाद है, एक गुर आ प्रसाद आप लिने प्रसाद है, यह किरपा है। असी वह गफे बड़े लाए ने, कोई वांझे नहीं रहे लंगर विचों, बथेरी बारी प्रशादा छके है, पर इस कृपा तो माफ करना आप बहुते वांझे हाँ, कोई भागां वाली रूह विच जुड़ी बैठी होगी, कोई होना भागां वाला जिन्हें गुरप्रसाद लिया, बाकी गफे तो बथेरे लाए है, भोजन तो बथेरा छके है, पर असली चीज तो असी वांझे रह जाने, असली गल तक असी नहीं जा सकते, इस करके सतगुरु की कृपा का रूप है सतगुरु की सिख्या, सतगुरु की विचारधारा, उन्हें समझ के अपने जीवन में लागू करना, फिर वेखो करामातां वरत दियां, करामात ही ते है, एडा वड्डा वहम पिया सी मैं आ करदा मैं आ करदा मैं आ करदा, उदण ही अकल आ गई तू की है, वह है हर पास एक करामात नहीं तो होती है, जिस बंदे की बिरती जिने बंदे का मन मन जाए कि उ सब कुछ करन कारन वाला है, मैं कमला एवं अपने आप को समझता रहा वखरा वखरी हस्ती मनता रहा, एदू वड्डी करामात गुरु घर की की है, ये गुरबाणी की करामात है, गुरबाणी के ज्ञान की करामात है, इन्नी समझ आ गई कि मैं है ही नहीं, उ ही वो है सारे पास, ये गुरु ग्रंथ साहब कृपा करते हैं। ते जेड़े सज्जन तुहाडे चो बाणी पढ़ते रहिंदे ने, सतगुरु जी दे वचनां नूं समझते रहिंदे ने, कोशिश करते ने, उन्हां नूं फिर मर्ज समझांदे भी नहीं, वेखो ना आपां जे कोई बंदा आम साडे च करवा जाए, आपां किसे नूं मिलदे हां, मैनूं वी कई मिलणगे, बाबा जी अरदास करो, काहदी करिए सतगुरु नाम बाणी दा रस पूछी, इदां कहिंदे अरदास, क्यों जी सतगुरु नाम बाणी का रस बख्शन, कुछ तो करने वाले होंगे ने, किसी को कह एवं कह की आदत होती, नाम बाणी का रस बख्शन, फसल दे चंगे झाड़ की वो उम्मीद रखे जिन्हें फसल बीजी है, जिन्हें फसल बीजी नहीं वो कहिंदा जाके गुरुद्वारे सच्चे पातशाह कृपा करो झाड़ बहुत निकले, कि झाड़ जी फसल ही नहीं बीजी, झाड़ का मंगना जेडे बीजी हुई नहीं फसल वह झाड़, नाम बाणी का रस केड़ी नाम बाणी का जेड़ा जपया ही नहीं, जेड़ी बाणी पढ़ी हुई नहीं वह रस मंगते हैं,
ਪਰ ਮਾਫ ਕਰਨਾ ਸਾਡੇ ਚ ਬੜੇ ਨੇ ਨਾਮ ਬਾਣੀ ਦਾ ਰਸ ਬਖਸ਼ੋ ਬਖਸ਼ੋ ਜਿਹੜੀ ਬਾਣੀ ਕਦੇ ਬੜੀ ਹੋਈ ਨਹੀਂ। ਤੇ ਵੇਖੋ ਬਾਣੀ ਦਾ ਰਸ ਆਉਣ ਲੱਗ ਪੈਂਦਾ ਜਦੋਂ ਅਸੀਂ ਕੋਸ਼ਿਸ਼ ਕਰਨੇ ਆ। ਫਿਰ ਵੇਖਿਓ ਇੱਕ ਅਰਥ ਤੇ ਟੀਕੇ ਚੋਂ ਲੱਭ ਜਾਏਗਾ, ਅੱਗੇ ਤੋਂ ਅੱਗੇ ਨਹੀਂ ਪਤਾ ਕਿੱਥੋਂ ਕਿੱਥੋਂ। ਉਦੋਂ ਫਿਰ ਪਤਾ ਇੰਨਾ ਲੱਗਦਾ ਚਰਨ ਸ਼ਰਨ ਗੁਰ ਏਕ ਪੈਂਦਾ ਜਾਏ ਛੱਲ, ਸਤਿਗੁਰੂ ਕੋਟ ਪੈਂਦਾ ਅੱਗੇ ਲੈਣ ਹੁੰਦੇ। ਲੈਣ ਇਹ ਵੀ ਅਸੀਂ ਇੱਦਾਂ ਹੀ ਸਮਝਦੇ ਵੀ ਅਸੀਂ ਗੁਰਦੁਆਰੇ ਆ ਰਹੇ ਹਾਂ ਤੇ ਸੱਚੇ ਪਾਤਸ਼ਾਹ ਸਾਨੂੰ ਲੈਣ ਗਏ ਨੇ, ਇੱਦਾਂ ਲੈਂਦੇ ਨੇ। ਤੂੰ ਸਮਾਧੀ ਚ ਬਹਿ ਤੈਨੂੰ ਅੱਗੋਂ ਲੈਣ ਆਉਂ, ਤੂੰ ਨਾਮ ਜਪਣਾ ਸ਼ੁਰੂ ਕਰ ਤੈਨੂੰ ਰਸ ਫਿਰ ਵੇਖੀ, ਬਾਣੀ ਨਾਲ ਜੁੜਨਾ ਸ਼ੁਰੂ ਕਰ ਅੱਗੋਂ ਲੈਣ ਆਉਣਗੇ, ਸਮਝ ਆਉਣੀ ਸ਼ੁਰੂ ਹੋ ਜਾਏਗੀ ਇਹ ਅੱਗੋਂ ਲੈਣ ਆਉਣਾ ਹੈ। ਕਿਰਪਾ ਕਰਦੇ ਨੇ ਆਇਆ ਥੋੜਾ ਜਿਹਾ ਵਧਿਆ ਮੇਰੇ ਬਾਰੇ ਜਾਣਨਾ ਚਾਹੁੰਦਾ ਹੈ ਆ ਫਿਰ ਦੱਸਾਂ। ਪਤਾ ਲੱਗਦਾ ਹੈ ਕੋਸ਼ਿਸ਼ ਤੇ ਕਰਨੀ ਪਏਗੀ। ਕਿੰਨਾ ਕੁਝ ਜਾਣ ਲਿਆ ਇਹਨਾਂ ਦੇਸ਼ਾਂ ਚ ਆ ਕੇ, ਜਿਹੜੇ ਘਰ ਕਦੀ ਨਹੀਂ ਸੀ ਵੇਖੇ ਉਹ ਵੀ ਵੇਖ ਲਏ, ਜਿਹੜਿਆਂ ਰਾਹਾਂ ਚੋਂ ਨਹੀਂ ਸੀ ਲੰਘਣਾ ਉਹਨਾਂ ਰਾਹਾਂ ਚੋਂ ਵੀ ਲੰਘ ਕੇ ਵੇਖ ਲਿਆ। ਇਹਨਾਂ ਦੇਸ਼ਾਂ ਚ ਕਿੰਨਾ ਸਟਰਗਲ ਕੀਤਾ ਤੁਸੀਂ, ਕਿੰਨੀਆਂ ਮਿਹਨਤਾਂ ਕੀਤੀਆਂ ਨੇ। ਤੁਹਾਡੇ ਘਰ ਵੇਖ ਕੇ ਪਤਾ ਲੱਗ ਜਾਂਦਾ ਇਹਨੂੰ ਇੰਨੇ ਸਾਲ ਹੋ ਗਏ ਆਏ ਨੂੰ, ਕਿਵੇਂ ਜਿਵੇਂ ਜਿਵੇਂ ਸਟਰਗਲ ਕਰਦੇ ਜਾਂਦੇ ਉਵੇਂ ਉਵੇਂ ਸੁਖੀ ਹੁੰਦੇ ਜਾਂਦੇ। ਜਿਹੜੇ ਬੰਦੇ ਦਾ ਜ਼ਿਆਦਾ ਸਟਰਗਲ ਕੀਤਾ ਹੋਵੇ ਉਹਦੇ ਘਰ ਨੂੰ ਵੇਖ ਕੇ ਉਹਦੇ ਮਾਹੌਲ ਨੂੰ ਵੇਖ ਕੇ ਪਤਾ ਲੱਗ ਜਾਂਦਾ। ਬਾਹਰੀ ਧਨ ਦੇ ਅੰਬਾਰ ਲੱਗ ਜਾਂਦੇ ਨੇ ਜਦੋਂ ਬੰਦਾ ਮਿਹਨਤ ਕਰਦਾ, ਔਰ ਬਿਲਕੁਲ ਨਾਮ ਦੇ ਸੱਚ ਦੇ ਅੰਬਾਰ ਬੰਦੇ ਅੰਦਰ ਲੱਗਦੇ ਨੇ ਜਦੋਂ ਗੁਰਬਾਣੀ ਦੀ ਮਿਹਨਤ ਕਰਦਾ। ਪਰ ਬਿਨਾਂ ਮਿਹਨਤ ਤੋਂ ਅਸੀਂ ਫਲ ਭਾਲਦੇ ਹਾਂ। ਅਸੀਂ ਚਾਹੁੰਦੇ ਹਾਂ ਸਾਨੂੰ ਏਦਾਂ ਹੀ ਦੇ ਦਿਓ ਜੀ, ਜਪਿਆ ਜਪਾਇਆ ਬਸ ਸਾਨੂੰ ਏਦਾਂ ਹੀ ਕੋਈ ਬਸ ਏਦਾਂ ਹੀ ਫੜਾ ਦਵੇ, ਬਾਣੀ ਨੂੰ ਸੁਣ ਲਵੇ ਧਾਗਾ ਤੇ ਧਾਗਾ ਅਸੀਂ ਗੁੱਟ ਤੇ ਬੰਨ ਲਈਏ। ਅਸੀਂ ਏਦਾਂ ਚਾਹੁੰਦੇ ਹਾਂ ਬਾਣੀ ਧਾਗਾ ਸੁਣੇਗਾ। ਮੈਂ ਇੱਕ ਦੋ ਹੁਣ ਮੈਂ ਇੰਡੀਆ ਗਿਆ ਨਾ ਇੱਕ ਜਗ੍ਹਾ ਦੀਵਾਨ, ਉੱਥੇ ਮੈਨੂੰ ਜਿਹੜਾ ਵੀ ਮਿਲੇ ਉਹਦੇ ਧਾਗਾ ਹੱਥ 'ਚ, ਮੈਂ ਪੁੱਛਾਂ ਉਹ ਤੁਸੀਂ ਧਾਗੇ ਦੀ ਬੰਨੀ ਫਿਰਦੇ ਹੋ? ਉਹਨਾਂ ਨੇ ਪੁੱਛਿਆ, ਮੈਨੂੰ ਕਹਿੰਦੇ ਬਾਬਾ ਜੀ ਇਹ ਕੋਈ ਮਾੜੇ ਧਾਗੇ ਨਹੀਂ। ਮੈਂ ਕਿਹਾ ਕਿਉਂ? ਕਹਿੰਦੇ ਪਾਠ ਦੇ ਧਾਗੇ। ਮੈਂ ਕਿਹਾ ਪਾਠ ਦਾ ਧਾਗਾ ਕਿਵੇਂ? ਕਹਿੰਦੇ ਇਹਨੇ ਪਾਠ ਸੁਣਿਆ ਸਾਰਾ, ਤੂੰ ਗੁੱਟ ਨਾਲ ਬੰਨਦਾ ਵੀ ਧਾਗੇ ਨੇ ਸੁਣਿਆ ਹੋਇਆ ਭਾਈ, ਇੱਦਾਂ ਹੀ ਸਾਰ ਨੂੰ ਜਿਵੇਂ ਨਾਰੀਅਲ ਖਾ ਲਓ। ਕਿਉਂ ਜੀ? ਨਾਰੀਅਲ ਨੇ ਸਾਰਾ ਖੰਡ ਪਾਠ ਸੁਣਿਆ ਹੋਇਆ। ਤੇ ਭਲਾ ਇੱਕ ਗੱਲ ਦੱਸੋ ਵੀ ਨਾਰੀਅਲ ਸਾਡੀ ਖੋਪੜੀ ਨਾਲੋਂ ਸਖਤ ਹੈ ਕਿ ਪੁੱਲਾ? ਸਾਡੀ ਜਿਹੜੀ ਖੋਪੜੀ ਹੈ ਇਹਦੇ ਨਾਲੋਂ ਨਾਰੀਅਲ ਸਖਤ ਹੈ ਕਿ ਪੁੱਲਾ? ਸਖਤ ਹੈ। ਬੰਦੇ ਦੀ ਖੋਪੜੀ ਜ਼ੋਰ ਨਾਲ ਕਿਤੇ ਕੰਧ 'ਚ ਵੱਜੇ ਉਹ ਕਿੱਥੇ ਟੁੱਟਦਾ? ਨਾਰੀਅਲ ਨਹੀਂ ਟੁੱਟਦਾ। ਜੇ ਸਾਡੇ ਖੋਪੜ 'ਚ ਬਾਣੀ ਨਹੀਂ ਵੜੀ ਤੇ ਨਾਰੀਅਲ 'ਚ ਕਿੱਥੋਂ ਵੜ ਗਈ? ਸਾਡਾ ਤਾਂ ਪੁੱਲਾ ਹੈ ਜੇ ਸਿਰ ਇਹਦੇ 'ਚ ਵਾੜੀਏ। ਘਰਾਂ 'ਚ ਪਾਠ ਕਰਾਓ, ਸਹਿਜ ਪਾਠ ਕਰਾਓ, ਅਖੰਡ ਪਾਠ ਕਰਾਓ। ਆਹ ਜਿਹੜਾ ਨਾਰੀਅਲ ਹੈ ਨਾ, ਆਹ ਖੋਪੜ, ਇਹਨੂੰ ਜ਼ਰੂਰ ਅੰਦਰ ਰੱਖੀਏ। ਮਹਾਰਾਜ ਜੀ ਕੋਲ ਲੈ ਕੇ ਜਾਈਏ, ਸੱਚੇ ਪਾਤਸ਼ਾਹ ਸੁਣਾਓ। ਮੈਂ ਪਿੱਛੇ ਵੀ ਕਿਹਾ ਸੀ ਧਿਆਨ ਰੱਖੀ ਕਿਤੇ ਧੂਫ ਨਾ ਬੁੱਝ ਜਾਏ, ਏਦਾਂ ਕਹਿੰਦੇ ਨਾ, ਉਹ ਵੇਖੀ ਕਿਤੇ ਬੰਦ ਨਾ ਹੋ ਜਾਏ ਜੋਤ, ਧਿਆਨ ਰੱਖੀ ਧੂਫ ਨਾ ਬੁੱਝ ਜਾਏ। ਏਦਾਂ ਕੋਈ ਨਹੀਂ ਕਹਿੰਦਾ ਵੀ ਧਿਆਨ ਰੱਖੀ ਗੁਰੂ ਨਾਨਕ ਦਾ ਕੋਈ ਸ਼ਬਦ ਲੰਘ ਨਾ ਜਾਏ, ਏਦਾਂ ਨਹੀਂ ਕਹਿੰਦੇ। ਧੂਫ ਦਾ ਧਿਆਨ ਰੱਖ ਲੈ, ਜੋਤ ਦਾ ਰੱਖ ਲੈ, ਪਰ ਜਿਹੜਾ ਧਿਆਨ ਰੱਖਣਾ ਉਹ ਤੇ ਜ਼ਿਆਦਾ ਜਿਹੜਾ ਜ਼ਰੂਰੀ ਸੀ ਉਹ ਕਿਵੇਂ ਭੁੱਲ ਗਿਆ? ਅੱਛਾ ਧਿਆਨ ਨਹੀਂ ਰੱਖਿਆ ਫਿਰ ਖੱਟਿਆ ਕੀ? ਨਿਆਣੇ ਤੁਰ ਗਏ ਪੱਬਾਂ ਕਲੱਬਾਂ ਨੂੰ। ਕਿਉਂ ਗਏ ਨਿਆਣੇ? ਸਾਨੂੰ ਨਿਆਣੇ ਪੁੱਛਦੇ ਨੇ, ਮੈਂ ਰਾਤ ਵੀ ਦੁਆਨ ਚ ਗਿਆ ਸੀ, ਮੱਥਾ ਕਿਉਂ ਟੇਕਣਾ ਹੈ ਪਤਾ ਨਹੀਂ, ਕਿਰਪਾਨ ਕਿਉਂ ਪਾਣੀ ਹੈ ਪਤਾ ਨਹੀਂ, ਨਾਮ ਕੀ ਹੈ ਪਤਾ ਨਹੀਂ, ਕਿਉਂ ਮੂਲ ਮੰਤਰ ਕਰਨਾ ਹੈ ਪਤਾ ਨਹੀਂ। ਅੱਛਾ ਜਦੋਂ ਇੱਦਾਂ ਕਹਿੰਦੇ ਆ ਬੱਚੇ ਕਹਿੰਦੇ ਨੇ ਫਿਰ ਰਹਿਣ ਹੀ ਦਿਓ, ਸਾਨੂੰ ਨੀ ਤੁਹਾਡੀ ਸਿੱਖੀ ਦੀ ਲੋੜ, ਤੁਹਾਨੂੰ ਤੇ ਪਤਾ ਹੀ ਕੱਖ ਨਹੀਂ, ਤੁਸੀਂ ਗੁਰਦੁਆਰੇ ਮੱਥਾ ਟੇਕਦੇ ਹੋ। ਜਿਵੇਂ ਮੈਂ ਕੱਲ ਮੈਨੂੰ ਪੁੱਛਿਆ ਸੀ ਕਿਸੇ ਨੇ, ਕਿਸੇ ਦੇ ਘਰ ਸੀ ਉਹ ਮੈਨੂੰ ਪਰਿਵਾਰ ਵਾਲੇ ਕਹਿੰਦੇ, ਮੈਂ ਕਿਹਾ ਬੱਚੇ ਜਾਂਦੇ ਆ? ਕਹਿੰਦੇ ਬੱਚੇ ਗੁਰਦੁਆਰੇ ਤੇ ਜਾਂਦੇ ਨੇ ਪਰ ਸਾਨੂੰ ਪੁੱਛਦੇ ਨੇ ਵੀ ਗੁਰਦੁਆਰੇ ਗਏ ਸੀ ਕੀ ਲੈ ਕੇ ਆਏ। ਕਹਿੰਦੇ ਸਾਡੇ ਕੋਲ ਕੋਈ ਜਵਾਬ ਹੀ ਨਹੀਂ ਹੁੰਦਾ, ਅਸੀਂ ਕੀ ਦੱਸੀਏ? ਸਾਨੂੰ ਕੁਝ ਪਤਾ ਹੀ ਨਹੀਂ, ਪਤਾ ਹੋਵੇ ਤੇ ਦੱਸੀਏ। ਸੋ ਇਸ ਕਰਕੇ ਇਹਦਾ ਰਿਜ਼ਲਟ ਕੀ ਨਿਕਲਿਆ? ਜੇ ਅਸੀਂ ਧਿਆਨ ਨਹੀਂ ਦਿੱਤਾ, ਖੰਡ ਪਾਠ ਕਿੰਨੇ ਕਰਾਏ ਜ਼ਿੰਦਗੀ 'ਚ, ਸਹਿਜ ਪਾਠ ਕਿੰਨੇ ਕਰਾਏ,
ਰਮਾਲੇ ਕਿੰਨੇ ਚੜਾਏ, ਰਮਾਲਾ ਇੱਦਾਂ ਚੁੱਕ ਕੇ ਤੇ ਵੇਖਿਆ ਹੀ ਨਹੀਂ। ਗੁਰੂ ਜੀ ਕਹਿੰਦੇ ਕੀ ਸੀ, ਜੇ ਅਸੀਂ ਸਮਝੀਏ ਫਿਰ ਲੌਜਿਕ ਬੱਚੇ ਨੂੰ ਦੱਸੀਏ, ਹਰ ਬੱਚੇ ਨੂੰ ਅਸੀਂ ਜਵਾਬ ਦਈਏ ਤੇ ਬੱਚਾ ਚਾਅ ਨਾਲ ਭੱਜਿਆ ਜਾਵੇ ਸਕੂਲ, ਵੀ ਜਦੋਂ ਮੈਂ ਜਾਵਾਂਗਾ ਮੈਨੂੰ ਜਦੋਂ ਪੁੱਛਣਗੇ ਮੇਰੇ ਨਾਲ ਦੇ ਬੱਚੇ ਵੀ ਦੱਸ, ਤੇ ਮੈਂ ਦੱਸਾਂਗਾ ਮੇਰੇ ਗੁਰੂ ਜੀ ਸਾਨੂੰ ਇੱਦਾਂ ਸਮਝਾਉਂਦੇ ਨੇ। ਉਹਦੇ ਕੋਲ ਲੌਜਿਕ ਹੋਏਗਾ, ਉਹ ਦਲੀਲ ਨਾਲ ਸਾਡਾ ਬੱਚਾ ਗੱਲ ਕਰ ਸਕੇਗਾ ਨਾਲ ਦਿਆਂ ਬੱਚਿਆਂ 'ਚ ਬੈਠ ਕੇ। ਸਾਡੇ ਬੱਚੇ ਜਵਾਬ ਨਹੀਂ ਦੇ ਸਕਦੇ, ਉਹ ਸ਼ਰਮ ਦੇ ਮਾਰੇ ਫਿਰ ਕੇਸ ਕਟਾ ਲੈਂਦੇ। ਵੇਖੋ ਹੁਣ ਹੁਣ ਜ਼ਮਾਨਾ ਇੱਦਾਂ ਦਾ ਨਹੀਂ ਭਾਈ, ਸਾਡੇ ਮਾਪੇ ਪੁਰਾਣੇ ਜਿਹੜੇ ਲੋਕ ਸੀ, ਆਪਾਂ ਪਿੰਡਾਂ 'ਚੋਂ ਆਏ ਹਾਂ, ਸਾਨੂੰ ਸਾਡੀ ਮਾਤਾ ਆਉਂਦੀ ਹੈ, ਆ ਪੀਰ ਦੇ ਪੁੱਤਰ ਮੱਥਾ ਟੇਕੋ ਆਪਾਂ ਟੇਕ ਦਿੰਦੇ ਸੀ। ਸਾਡੀ ਬੇਬੇ ਕਹਿੰਦੀ ਫਲਾਣੀ ਸਮਾਧ ਤੇ ਮੱਥਾ ਟੇਕੋ ਆਪਾਂ ਟੇਕ ਹੁੰਦੇ ਸੀ। ਸਾਡੀ ਬੇਬੇ ਕਹਿੰਦੀ ਹੈ ਇੰਡੀਆ ਦੀ ਗੱਲ ਕਰਦਾ ਹੈ, ਰੂੜੀ ਤੇ ਦੀਵਾ ਜਗਾਓ ਆਪਾਂ ਜਗਾ ਹੁੰਦੇ ਸੀ, ਆਪਾਂ ਪੇਂਡੂ ਲੋਕ ਸੀ, ਆਪਾਂ ਕਰਦੇ ਸੀ ਸਾਰਾ ਕੁਝ। ਅੱਜ ਵਾਲੇ ਬੱਚਿਆਂ ਨੂੰ ਜਦੋਂ ਕਹੋਗੇ ਨਾ ਇੱਦਾਂ ਕਰੋ, ਬੱਚਿਆਂ ਨੇ ਕਹਿਣਾ ਕਿਉਂ ਕਰੋ, ਸਾਡੇ ਵਾਂਗੇ ਨਹੀਂ ਹੈ ਇਹ, ਸਾਡੇ ਵਰਗੇ ਨਹੀਂ, ਜਿੱਥੇ ਕਹੋਗੇ ਟੇਕ ਦੇਣਗੇ। ਇਹਨਾਂ ਪੁੱਛਣਾ ਕਿਉਂ ਟੇਕਣਾ ਮੱਥਾ, ਆਹ ਗੱਲ ਮੰਨਣ ਨੂੰ ਕਹਿੰਦੇ ਹੋ ਕਿਉਂ ਮੰਨੀਏ, ਫਿਰ ਸਾਨੂੰ ਜਵਾਬ ਦੇਣੇ ਪੈਣਗੇ। ਸਾਡੇ ਮਾਪਿਆਂ ਨੂੰ ਅਸੀਂ ਸਵਾਲ ਵੀ ਨਹੀਂ ਸੀ ਕਰਦੇ ਤੇ ਸਾਡੇ ਮਾਪੇ ਸਾਨੂੰ ਜਵਾਬ ਵੀ ਨਹੀਂ ਸੀ ਦਿੰਦੇ ਕਿਉਂਕਿ ਲੋੜ ਹੀ ਨਹੀਂ ਸੀ, ਸਾਡੇ ਮਾਈਂਡ ਡਿਵੈਲਪ ਨਹੀਂ ਸੀ। ਅਸੀਂ ਇਹਨਾਂ ਨੂੰ ਅਮਰੀਕਾ ਲੈ ਆਉਂਦਾ, ਇਹਨਾਂ ਦਾ ਗੋਰਿਆਂ ਵਰਗੇ ਦਿਮਾਗ ਬਣਾ ਦਿੱਤੇ ਨੇ ਅਸੀਂ ਆਪਣੇ ਨਿਆਣਿਆਂ ਦੇ, ਜਾਂ ਤਾਂ ਇੰਡੀਆ ਰੱਖ ਦੇ ਦਿਮਾਗ ਬਣਾ ਦਿੱਤੇ ਗੋਰਿਆਂ ਵਰਗੇ, ਤੇਜ਼ ਹਰ ਗੱਲ ਸੈਂਟੀਫਿਕ ਸਿੱਧ ਕਰੋ, ਨਾਲੇ ਤਾਂ ਇੰਨੇ ਤੇਜ਼ ਕਰ ਦਿੱਤੇ ਤੇ ਘੁੱਗੂ ਬਣ ਕੇ ਬਹਿ ਜਾਂਦੇ ਅੱਗੇ। ਫਿਰ ਮਾਪੇ ਅਸੀਂ ਇੰਡੀਅਨ ਹੀ ਹਾਂ, ਬੱਚੇ ਅਮਰੀਕਨ ਬਣਾ ਲਏ, ਹੁਣ ਅਮਰੀਕਨ ਉਹ ਇੱਧਰ ਵੀ ਫਿਰ ਸਾਨੂੰ ਤੇਜ਼ ਹੋਣਾ ਪਏਗਾ ਨਾ, ਕਿਉਂ ਜੀ ਠੀਕ ਹੈ ਨਾ ਗੱਲ, ਬੱਚੇ ਤੇ ਤੇਜ਼ ਕਰ ਲੈ ਆਪਾਂ ਸਲੋ, ਬੱਚੇ ਤੇ ਬਹੁਤ ਤੇਜ਼ ਹੋ ਗਏ ਸਾਡੇ। ਹੁਣ ਆਪਣੇ ਮਾਪਿਆਂ ਦਾ ਚੱਲਦਾ ਸੀ ਕਿਉਂਕਿ ਆਪਾਂ ਵੀ ਉਦਾਂ ਦੇ ਸੀ, ਸਾਡਾ ਤੇ ਸਰ ਜਾਂਦਾ ਸੀ, ਹੁਣ ਇੱਥੇ ਨਹੀਂ ਨਾ ਕੰਮ ਚੱਲਣਾ। ਇਹਨਾਂ ਕੋਲ ਢੰਗ ਬੜੇ ਨੇ, ਆ ਈਸਾਈ ਮਤ ਦਾ ਪ੍ਰਚਾਰ ਕਰਦੇ ਨੇ, ਨਿੱਕੇ ਨਿੱਕੇ ਬੱਚਿਆਂ ਨੂੰ ਐਡੀ ਵੇਖਿਆ ਗੱਡੀ ਚੜ੍ਹਾਈ ਤੇ ਇੱਦਾਂ ਰੋਕ ਲੈਂਦੇ। ਇੰਡੀਆ 'ਚ ਹੋ ਰਹੇ ਤਾਂ ਇੰਡੀਆ 'ਚ ਕਰਦੇ ਨੇ ਜਾ ਕੇ, ਈਸਾਈ ਧਰਮ ਦੇ ਲੋਕ ਇੱਦਾਂ ਰੋਕ ਲੈਂਦੇ ਨੇ ਉੱਚੇ ਥਾਂ 'ਤੇ, ਗੱਡੀ ਵੀ ਬ੍ਰੇਕ ਲਾਈ। ਅੱਛਾ ਜੀ ਯਾਦ ਕਰੋ ਭਾਈ ਸਾਰੇ ਧਰਮਾਂ ਵਾਲੇ, ਅਗਲਾ ਯਾਦ ਕਰਦਾ ਮੈਂ ਕ੍ਰਿਸ਼ਨ, ਮੈਂ ਹਿੰਦੂ ਹਾਂ, ਕ੍ਰਿਸ਼ਨ ਭਗਵਾਨ, ਗੱਡੀ ਚੱਲ ਪਵੇ, ਉਹ ਨਹੀਂ ਚੱਲਦੀ। ਡਰਾਈਵਰ ਨੇ ਬੱਚਿਆਂ ਨੂੰ ਇੱਦਾਂ ਨਿੱਕੇ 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 ਦੇ ਬੱਚੇ ਨੇ, ਹੁਣ ਬਈ ਗੱਡੀ ਆਪਣੀ ਫਸ ਗਈ ਯਾਦ ਕਰੋ। ਹੁਣ ਸਿੱਖ ਨੇ ਗੁਰੂ ਨਾਨਕ ਨੂੰ ਯਾਦ ਕਰਦੇ, ਸੱਚੇ ਪਾਤਸ਼ਾਹ ਗੱਡੀ ਨਿਕਲ ਜਾਏ, ਉਹ ਨਹੀਂ ਚੱਲਦੀ। ਫਿਰ ਉਹ ਕਹਿੰਦੇ ਲਓ ਜੀ ਹੁਣ ਨਹੀਂ ਗੱਡੀ ਚੱਲੀ, ਹੁਣ ਆਪਾਂ ਯਾਦ ਕਰਦੇ ਹਾਂ ਹਜ਼ਰਤ ਈਸਾ ਜੀ ਨੂੰ। ਉਹ ਜਦੋਂ ਇੱਦਾਂ ਯਾਦ ਕਰਦੇ ਨੇ ਨਾ ਤੇ ਉਹ ਬ੍ਰੇਕ ਤੋਂ ਪੈਰ ਚੁੱਕ ਲੈਂਦਾ, ਰੇਸ ਦਿੰਦਾ, ਗੱਡੀ ਚੱਲ ਪੈਂਦੀ। ਇਹ ਹੋਇਆ ਹੈ ਚੰਗਾ ਭਲਾ ਬੱਚਾ ਗੁਰਦੁਆਰੇ ਜਾਣ ਵਾਲਾ ਨਾ, ਗੇਟ ਅੱਗੇ ਖੜ ਕੇ ਕਹਿੰਦਾ ਮੈਂ ਨਹੀਂ ਅੰਦਰ ਜਾਣਾ। ਉਹਦੇ ਮਾਪੇ ਪੁੱਛਦੇ ਕਿਉਂ ਨਹੀਂ ਜਾਣਾ, ਕਹਿੰਦਾ ਇੱਥੇ ਕੀ ਹੈ, ਮੈਂ ਤੇ ਗਿਰਜੇ 'ਚ ਜਾਣਾ, ਮੈਂ ਤੇ ਉੱਥੇ ਮੱਥਾ ਟੇਕਣਾ। ਕਿਉਂ? ਕਿਉਂਕਿ ਸ਼ਕਤੀ ਤੇ ਕਹਿੰਦੇ ਉਹਦੇ 'ਚ, ਇਹਦੇ ਗੱਡੀ ਨਹੀਂ ਸੀ ਚੱਲੀ। ਨਿੱਕੀਆਂ ਨਿੱਕੀਆਂ ਗੱਲਾਂ 'ਚ ਸਾਡੇ ਬੱਚਿਆਂ ਦੇ ਬ੍ਰੇਨ ਵਾਸ਼ ਕੀਤੇ ਜਾ ਰਹੇ, ਨਿੱਕੀਆਂ ਨਿੱਕੀਆਂ ਗੱਲਾਂ 'ਚ। ਸੋ ਚਾਹੀਦਾ, ਮੈਂ ਜੋ ਬੇਨਤੀ ਕਰ ਰਿਹਾ ਕਿ ਸਮਝ ਕੇ ਸਮਝਾਓ। ਬੜਾ ਕੁਝ ਅਸੀਂ ਸਮਝਿਆ, ਬੜਾ ਕੁਝ ਸਮਝਾਇਆ। ਆ ਦੇਸ਼ ਪਿਆਰੇ ਤਾਂ ਨੇ, ਇਹਨਾਂ ਦੇਸ਼ਾਂ 'ਚ ਅਸੀਂ ਕਹਿੰਦੇ ਹਾਂ ਜੀ ਰੂਲ ਬੜੇ ਚੰਗੇ, ਦਿਲ ਤੇ ਇੰਡੀਆ ਲੱਗਦਾ, ਪਰ ਕਰੀਏ ਕੀ, ਇੱਥੇ ਸਿਸਟਮ ਬੜਾ ਵਧੀਆ, ਇੱਥੋਂ ਦੇ ਰੂਲ ਬੜੇ ਵਧੀਆ ਨੇ, ਰੋਡ ਦੇ ਉੱਤੇ ਹੋਰ ਕਿੰਨਾ ਕੁਝ। ਸਾਡੇ ਧਰਮ ਦੇ ਜਿਹੜੇ ਅਸੂਲ ਨੇ ਨਾ, ਬੜੇ ਕਮਾਲ ਦੇ, ਉਹਨਾਂ ਨੂੰ ਸਮਝ ਕੇ ਆਪਣੇ ਬੱਚਿਆਂ ਨੂੰ ਸਮਝਾਓ। ਸਿਰਫ ਬੱਚੇ ਨੂੰ ਇੰਨਾ ਨਾ ਕਹੋ ਬੇਟਾ ਮੱਥਾ ਟੇਕ, ਆਪਣੇ ਬੱਚੇ ਨੂੰ ਰੂਲ ਪਹਿਲਾਂ ਆਪਣੇ ਸਮਝ ਕੇ ਫਿਰ ਬੱਚੇ ਨੂੰ ਸਮਝਾਓ। ਉਹਦਾ ਤੁਹਾਡਾ ਜੀ ਨਹੀਂ ਕਰਦਾ ਅਮਰੀਕਾ ਤੋਂ ਜਾਣ ਨੂੰ, ਸੱਚੀ ਗੱਲ ਹੈ, ਉੱਤੋਂ ਉੱਤੋਂ ਕਹੀ ਜਾਂਦੀ ਵੀ ਹਾਂ ਜੀ ਸਾਡਾ ਦਿਲ ਨਹੀਂ ਲੱਗਦਾ, ਇੱਦਾਂ ਨਹੀਂ, ਉੱਤੋਂ ਉੱਤੋਂ ਹੀ ਹੈ, ਦਿਲ ਤੋਂ ਨਹੀਂ ਲੱਗਦਾ। ਇੰਡੀਆ ਚਲੇ ਜਾਣਗੇ ਮਹੀਨੇ ਕੁ ਬਾਅਦ, ਕਾਲੇ ਬਹਿ ਜਾਣਗੇ, ਚੱਲੀ ਗਏ ਉੱਥੇ, ਉਹ ਬਸਲੇਰੀ ਦੀਆਂ ਬੋਤਲਾਂ ਨਾਲ ਹੀ ਚੁੱਕੀ ਫਿਰਦੇ ਨੇ, ਕਿਤੇ ਕਿਤੇ ਖਰਾਬ ਪਾਣੀ ਨਾ ਪੀਤਾ ਜਾਏ, ਮੇਰੇ ਇਨਫੈਕਸ਼ਨ ਨਾ ਹੋ ਜਾਏ, ਇੱਥੋਂ ਹੀ ਲੱਗਦਾ। ਉੱਥੇ ਜਾ ਕੇ ਫਿਰ ਕਾਲੇ ਪੈ ਜਾਂਦੇ ਨੇ ਵੀ ਚੱਲੀਏ ਅਮਰੀਕਾ, ਸਾਡਾ ਦਿਲ ਨਹੀਂ ਲੱਗਦਾ। ਇਹ ਭਲਾ ਕਿਉਂ? ਤੁਹਾਨੂੰ ਆ ਦੇਸ਼ਾਂ ਦਾ ਸਿਸਟਮ ਪਸੰਦ ਆ ਗਿਆ, ਇਹ ਮੰਨਣਾ ਪੈ, ਇੱਥੋਂ ਦੇ ਰੂਲਸ ਚੰਗੇ ਲੱਗਦੇ। ਤੇ ਵੇਖੋ
ਆਪਣੇ ਬੱਚਿਆਂ ਨੂੰ ਸਹੀ ਸਿੱਖੀ ਦੇ ਜਿਹੜੇ ਅਸੂਲ ਨੇ ਸੁਣਿਓ ਸਮਝਾ ਦਿਓ। ਬੱਚਿਆਂ ਦਾ ਜੀ ਨਹੀਂ ਕਰਨਾ ਸਿੱਖੀ ਛੱਡ, ਸਿੱਖੀ ਛੱਡਦੇ ਨੇ ਕਿਉਂਕਿ ਸਿੱਖੀ ਬਾਰੇ ਉਹਨਾਂ ਨੂੰ ਪਤਾ ਨਹੀਂ, ਛੱਡਣਗੇ ਨਹੀਂ ਕਦੇ। ਜੇ ਇੱਕ ਵਾਰੀ ਤੁਰ ਪਏ ਫਿਰ ਆਦਤ ਪੈ ਜਾਂਦੀ ਹੈ ਤੁਰਨ ਦੀ। ਹੁਣ ਇਹਨਾਂ ਕਈ ਦੇਸ਼ਾਂ ਵੇਖੋ, ਅਸੀਂ ਇਸ ਵਾਰੀ ਟੂਰ ਵਿੱਚ ਨਾ ਮੇਰੇ ਖਿਆਲ 8-9 ਹਜ਼ਾਰ ਮੀਲ ਸਫ਼ਰ ਕੀਤਾ ਹੈ ਬਾਏ ਰੋਡ 12-13 ਦਿਨਾਂ 'ਚ। ਮਿਸ਼ੀਗਨ ਵੱਲ ਗਏ, ਉੱਧਰੋਂ ਦੀਵਾਨ ਲਾ ਕੇ ਬੜਾ ਸਫ਼ਰ ਕੀਤਾ, ਅਤੇ ਮੈਂ ਵੇਖਿਆ ਵੀ ਕਈ ਜਗ੍ਹਾ ਜੇ ਇਹਨਾਂ ਨੂੰ ਕਹੋ ਵੀ ਨਾ ਡਰਾਈਵਰ ਨੂੰ ਵੀ ਗੱਡੀ ਭਜਾਓ, ਸਿਸਟਮ ਹੀ ਇੱਦਾਂ ਦਾ ਫਿੱਟ ਹੋ ਜਾਂਦਾ ਦਿਮਾਗ ਵਿੱਚ, ਕਿਉਂਕਿ ਇੱਥੋਂ ਦੇ ਰੂਲ ਨੇ ਇਹਨਾਂ ਨੂੰ ਫੋਲੋ ਕਰਦਾ ਕਰਦਾ ਮੰਨਦਾ ਉਹ ਇੱਡਾ ਪੱਕਾ ਹੋ ਜਾਂਦਾ ਹੈ, ਚਾਹੇ ਨਾ ਵੀ ਕੋਈ ਪੁਲਿਸ ਵਾਲਾ ਖੜਾ ਹੋਵੇ ਤਾਂ ਵੀ ਨਹੀਂ ਭਜਾਉਂਦਾ, ਕਹਿੰਦੇ ਨਹੀਂ ਇੱਦਾਂ ਹੀ ਠੀਕ, ਆਦਤ ਪੈ ਜਾਂਦੀ ਚੱਲਣ ਦੀ। ਸਿੱਖ ਗਏ ਆਪਾਂ ਕਿਤੇ ਨਾ, ਵੇਖੋ ਆਪਾਂ ਕਿਤੇ ਚੱਲਣ ਵਾਲੇ ਸੀ ਰੂਲ ਵਿੱਚ, ਹੁਣ ਇੱਥੇ ਚੱਲਦੇ ਹੀ ਹਾਂ, ਆਪਾਂ ਮੰਨਣ ਵਾਲੇ ਸੀ ਕਿਤੇ, ਇਹਨਾਂ ਦੇਸ਼ਾਂ ਨੇ ਮਨਾ ਹੀ ਲਿਆ ਸਾਨੂੰ। ਜਾਂ ਇੱਦਾਂ ਕਹਿ ਲਓ ਵੀ ਬਾਬਾ ਜਰਨੈਲ ਸਿੰਘ ਵਾਂਗੂ ਡੰਡੇ ਦੇ ਡਰ ਤੋਂ ਆਪਾਂ ਮੰਨਦੇ ਹਾਂ, ਕੱਢਦੇ ਲਈਏ ਗੱਡੀ, ਪਰ ਡਰ ਲੱਗਦਾ ਵੀ ਉਹ ਮਾਮਾ ਖੜਾ ਨਾ ਹੋਵੇ ਪੁਲਿਸ ਵਾਲਾ, ਕਿਤੇ ਡਰ ਜਾਂਦੇ ਹਾਂ ਆਪਾਂ। ਨਾ ਇੱਦਾਂ ਹੀ ਕਹਿ ਲਓ ਫਿਰ ਰੂਲ ਹੀ ਸੀ ਬਰਾਤ ਘੱਟ ਜਾਵੇ, ਜਾਂਦੀ ਸੀ ਘੱਟ 13 ਬੰਦਿਆਂ ਤੋਂ 14 ਬੰਦਾ ਨਹੀਂ ਸੀ ਜਾਂਦਾ। ਇਹ ਸਮਾਂ ਰਿਹਾ 84 ਤੋਂ ਲੈ ਕੇ, 84 ਤੋਂ ਵੀ ਨਹੀਂ 82 ਤੋਂ ਲੈ ਕੇ 95 ਤੱਕ, ਘੱਟਦਾ 97 ਤੱਕ, 95 ਤੱਕ 13 ਬੰਦੇ ਬਰਾਤ ਤੇ ਜਾਣ ਲੱਗ ਗਏ ਸੀ ਡੀਐਚ, 14 ਬੰਦਾ ਨਹੀਂ ਸੀ। ਕਿਉਂ ਭਲਾ? ਜਿਵੇਂ ਕਹਿੰਦੇ ਨੇ ਨਾ ਵੀ ਡੰਡੇ ਅੱਗੇ ਭੂਤ ਨੱਚਦੇ, ਭੂਤ ਸਾਡੇ ਅੰਦਰ ਹੀ ਬਣੇ ਹੋਏ ਨੇ, ਵਿਗੜੇ ਹੋਏ ਆ ਤੇ ਭੂਤ ਬਣੇ ਹੋਏ ਆ, ਫਿਰ ਨੱਚਦੇ ਆ ਕਦੋਂ? ਡੰਡੇ ਅੱਗੇ। ਉਦਾਂ ਆਪਾਂ ਮੰਨਣ ਵਾਲੇ ਤੇ ਵੇਖੋ ਇਹਨਾਂ ਦੇਸ਼ਾਂ ਚ ਆ ਕੇ ਆ ਕੁਝ ਸਿੱਖ ਲਿਆ, ਆਨੰਦਪੁਰ ਦੇ ਵਾਸੀ ਬਣ ਕੇ ਆਨੰਦ ਦੇ ਅਸੂਲ ਸਿੱਖੀ ਜੋ ਸਾਡੇ ਸਤਿਗੁਰ ਨੇ ਸਾਨੂੰ ਦੱਸੇ, ਉਹਨਾਂ ਅਸੂਲਾਂ ਨਾਲ ਸਾਡੀ ਜ਼ਿੰਦਗੀ 'ਚ ਆਨੰਦ ਆਏਗਾ। ਤੇ ਇਹ ਗੱਲ ਕਲੀਅਰ ਹੈ, ਲਿਖ ਕੇ ਲੈ ਲਓ, ਅਮਰੀਕਾ ਜਿਉਣ ਦਾ ਸਵਾਦ ਤਾਂ ਆਉਣਾ ਹੈ ਜੇ ਆਨੰਦਪੁਰ ਦੇ ਵਾਸੀ ਬਣੇ ਹੋਵੋਗੇ, ਨਹੀਂ ਤਾਂ ਅਮਰੀਕਾ ਵੀ ਨਰਕ ਹੈ ਨਾ ਜੀ, ਇੱਥੇ ਕੋਈ ਰਸ ਨਹੀਂ। ਜੇ ਆਨੰਦਪੁਰ ਦਾ ਵਾਸੀ ਬਣੇ ਫਿਰ ਤੂੰ ਜਿੱਥੋਂ ਦਾ ਮਰਜ਼ੀ ਸਿਟੀਜ਼ਨ ਬਣਿਆ, ਫਿਰ ਪਹਿਲਾਂ ਆਨੰਦਪੁਰ ਦਾ ਵਾਸੀ ਹੋ। ਆਨੰਦ ਕੀ ਹੈ? ਆਨੰਦ ਪਾਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਸਤਿਗੁਰੂ ਮੈਂ ਪਾ ਲਿਆ, ਆਨੰਦ ਆ ਗਿਆ। ਅੱਛਾ ਜੀ, ਹੁਣ ਸਾਨੂੰ ਪੁੱਛਦਾ ਜਿਹੜਾ ਕੀ ਹਾਲ ਹੈ, ਬਸ ਜੀ ਦਿਲ ਕੱਟੀ ਹੋ ਰਹੀ ਹੈ, ਸਾਨੂੰ ਕੋਈ ਪੁੱਛਦਾ ਕੀ ਹਾਲ ਹੈ, ਨਾ ਹੀ ਪੁੱਛੋ ਨਾ ਹੀ ਛੇੜੋ, ਏਦਾਂ ਹੀ ਆਪਾਂ ਕਹਿੰਦੇ ਹਾਂ ਨਾ ਸਾਨੂੰ, ਸਾਡਾ ਹਾਲ ਇਹ ਹੈ। ਇਹਦਾ ਮਤਲਬ ਇਹ ਹੈ ਵੀ ਸਤਿਗੁਰੂ ਅਜੇ ਪਾਇਆ ਨਹੀਂ ਹੋਣਾ, ਸਤਿਗੁਰੂ ਪਾ ਲਿਆ ਫਿਰ ਤੇ ਆਨੰਦ ਆਉਣਾ ਚਾਹੀਦਾ ਸੀ। ਸਤਿਗੁਰੂ ਦਾ ਪਾਉਣਾ ਕੀ ਹੈ? ਬਿਲਕੁਲ ਨੇੜੇ ਬੈਠੇ ਹਾਂ ਆਪਾਂ ਇਸ ਵੇਲੇ ਗੁਰੂ ਗ੍ਰੰਥ ਸਾਹਿਬ ਦੇ, ਕਿੰਨੀ ਦੂਰ ਆ? ਬਿਲਕੁਲ ਤੇ ਕੋਲ ਆ। ਸਤਿਗੁਰੂ ਮੈਂ ਪਾਇਆ ਨਹੀਂ, ਇਹਦਾ ਮਤਲਬ ਕੀ ਹੋਇਆ ਫਿਰ? ਪਾਇਆ ਤੇ ਹੋਇਆ, ਸਾਹਮਣੇ ਤੇ ਬੈਠੇ ਹਾਂ, ਗੁਰਦੁਆਰੇ 'ਚ ਤੇ ਆਏ ਹੋਏ ਹਾਂ, ਹੋਰ ਕਿਹੜਾ ਕਿੱਥੋਂ ਕਿਵੇਂ ਪਾਇਆ ਜਾਂਦਾ? ਸਤਿਗੁਰੂ ਸੱਚਾ ਗਿਆਨ, ਸੱਚੀ ਸਿੱਖਿਆ, ਜਦੋਂ ਅਸੀਂ ਉਹਨੂੰ ਪ੍ਰਾਪਤ ਕਰ ਲਿਆ ਫਿਰ ਪਾ ਲਿਆ, ਫਿਰ ਪਾਇਆ ਮੰਨਿਆ ਜਾਂਦਾ ਹੈ ਵੀ ਇਹਨੇ ਸੱਚਾ ਗਿਆਨ ਆਪਣੇ ਗੁਰੂ ਜੀ ਤੋਂ ਲੈ ਕੇ ਆਪਣਾ ਜੀਵਨ ਸਵਾਰ ਲਿਆ। ਏਦਾਂ ਬਹਿ ਕੇ ਤਾਂ ਨਹੀਂ ਪਤਾ ਲੱਗਦਾ ਵੀ ਆਪਾਂ ਬੜੇ ਸਿੱਖ ਹਾਂ, ਸਾਨੂੰ ਵਿਆਹਾਂ ਛਾਦੀਆਂ 'ਚ ਵੇਖੋ ਸਿੱਖੀ ਸਾਡੀ। ਮੈਂ ਬਹੁਤ ਵਾਰ ਕਿਹਾ ਨਾ, ਵਿਆਹਾਂ 'ਚ ਵੇਖੋ, ਸ਼ਾਦੀਆਂ 'ਚ ਵੇਖੋ ਜਾ ਕੇ ਸਿੱਖ ਨੂੰ, ਜੇ ਵੇਖਣਾ ਸਿੱਖ ਦੀ ਪਰਖ ਕਰਨੀ ਹੈ, ਉਹਦੇ ਪੁੱਤਰ ਦਾ ਵਿਆਹ ਹੋਵੇ ਉਹ ਦਿਨ ਉਹਦੇ ਘਰ ਜਾਇਓ, ਜਿਸ ਹਾਲ ਵਿੱਚ ਉਹ ਵਿਆਹ ਕਰ ਰਿਹਾ ਉਸ ਹਾਲ 'ਚ ਜਾਇਓ, ਫਿਰ ਪਤਾ ਲੱਗੇਗਾ ਵੀ ਕਿੱਡਾ ਵੱਡਾ ਸਿੱਖ ਹੈ। ਏਦਾਂ ਤਾਂ ਨਹੀਂ ਪਰਖ ਹੁੰਦੀ ਜਿਵੇਂ ਆਪਾਂ, ਮੈਂ ਬੈਠਾ ਇੱਥੇ ਤੁਸੀਂ ਇੱਥੇ ਬੈਠੇ ਵੀ ਆਪਾਂ ਸਿੱਖ ਹਾਂ, ਅਸੀਂ ਕਮਾਈ ਹੈ ਸਿੱਖੀ, ਇਹ ਉਦਣ ਪਤਾ ਲੱਗਣਾ। ਬੱਚਾ ਜੰਮਿਆ ਲੋਕੀ ਵਧਾਈਆਂ ਮੰਗਦੇ ਨੇ, ਉਦਣ ਪਤਾ ਲੱਗਣਾ। ਇਹਨਾਂ ਦੇਸ਼ਾਂ 'ਚੋਂ ਜਾਣ ਵਾਲੇ ਵੀ ਬੰਦੇ ਇੰਡੀਆ ਵਿੱਚ ਵੇਖੇ ਨੇ, ਗੁੜਮ ਨੂੰ ਕਹਿਣਗੇ ਰੋਟੀ ਐਸੀ ਖਵਾਈ ਬਹਿ ਜਾ ਹੋ ਜਾ, ਕਿਉਂ ਜੀ? ਸਾਡੇ ਰਿਸ਼ਤੇਦਾਰ ਭੁੱਖੇ ਮਰਦੇ ਨੇ, ਉਹਨਾਂ ਨੇ ਕਦੀ ਰੋਟੀ 'ਤੇ ਵੇਖੀ?
ਖਰੇ ਕਿੰਨੇ ਸਾਲਾਂ ਦੇ ਭੁੱਖੇ ਖਾਣਗੇ ਰੱਜਣਗੇ, ਕਿੰਨੇ ਸਾਲਾਂ ਦੇ ਇਹਨਾਂ ਨੇ ਕਿਹੜਾ ਕਦੀ ਰੋਟੀ ਵੇਖੀ, ਭੁੱਖੇ ਮਰਦੇ ਨੇ, ਤੇਰੇ ਕਾਲੀ ਰੋਟੀ ਖਾਣੀ ਇਹਨਾਂ ਨੇ। ਹਰੇਕ ਬੰਦੇ ਦੀ ਵੀ ਇੱਕ ਇੱਕ ਮੁਰਗਾ ਚਾਹੀਦਾ, ਸੌ ਬੰਦਾ ਤੇ ਸੌ ਹੀ ਮੁਰਗਾ ਨਾ ਕਰਦੇ ਨੇ, ਇਹਨਾਂ ਏਦਾਂ ਹੁੰਦਾ ਹੈ, ਇਹਨਾਂ ਨੇ ਕਿਹੜਾ ਕਦੀ ਵੇਖਿਆ ਕੁਛ, ਇਹ ਕੋਈ ਭੁੱਖੇ ਮਰਦੇ ਨੇ ਇਹਨਾਂ ਨੂੰ, ਹਰੇਕ ਨੂੰ ਇਹਨਾਂ ਨੇ ਸੋਨਾ ਨਹੀਂ ਵੇਖਿਆ। ਮੇਰੇ ਜਿੰਨੇ ਰਿਸ਼ਤੇਦਾਰ ਨੇ ਇਹਨਾਂ ਨੂੰ ਸਭ ਨੂੰ ਮੁੰਦਰੀਆਂ ਪਾਈ, ਮਿਲਣੀ ਹੋਵੇ ਰਿੰਗ ਸੈਰਾਮਨੀ ਹੋਣੀ ਚਾਹੀਦੀ ਹੈ। ਆਹ ਨਿੱਕੇ ਨਿੱਕੇ ਸ਼ੋਸ਼ਿਆਂ ਕਰਕੇ ਵੇਖੋ ਨਾ, ਔਰ ਇਹ ਵਿਆਹ ਸਾਦੇ ਵੀ ਹੋ ਰਹੇ ਨੇ, ਤੁਹਾਡੇ ਚ ਬੜੇ ਸੱਜਣਾਂ ਦੇ ਹੋਏ, ਪਤਾ ਹੀ ਨਹੀਂ ਲੱਗਾ ਧੀ ਵਿਆਹ ਤੀ। ਕੱਲ ਦਿੱਲੀ ਵਿੱਚ ਇੱਕ ਕੂੜਾਦਾਨ, ਕੂੜਾਦਾਨ ਹੁੰਦਾ ਨਾ, ਆ ਕੀ ਪਿਆ ਹੁੰਦਾ ਡਸਟਬੀਨ, ਉਹ ਕੂੜਾਦਾਨ ਆਪਣੇ ਕਹਿੰਦੇ ਨੇ ਪੰਜਾਬੀ ਚ ਡਸਟਬੀਨ ਜਿਹਨੂੰ ਕਹਿੰਦੇ, ਉਹ ਕਹਿੰਦੇ ਜੀ ਬੰਬ ਹੈ ਜੀ ਬੰਬ ਹੈ, ਰੌਲਾ ਪੈ ਗਿਆ, ਲਿਫਾਫਾ ਹੈ ਇੱਦਾਂ। ਦਿੱਲੀ ਦੀ ਕੱਲ੍ਹ ਦੀ ਖਬਰ ਹੈ ਇੰਡੀਆ 'ਚ, ਉਹ ਲਿਫਾਫੇ ਨੂੰ ਜਦੋਂ ਉਹ ਆਏ ਕੀ ਹੈ ਨੇੜੇ ਤੇੜੇ ਗਏ, ਫਿਰ ਵੇਖਿਆ ਹਿੱਲਦਾ ਹੈ, ਉਹਦੇ ਵਿੱਚੋਂ ਇੱਕ ਬੱਚੀ ਨਿਕਲੀ ਧੀ, ਇੱਕ ਦਿਨ ਦੀ ਬੱਚੀ, ਹੌਸਪੀਟਲ 'ਚ ਲਗਾਏ, ਹੱਸਦੀ ਹੈ, ਇੱਥੇ ਤਰਸਦੇ ਨੇ ਕਈ ਬੱਚਿਆਂ ਨੂੰ, ਰੋਂਦੇ ਨੇ ਧੀਆਂ, ਇੱਕ ਧੀ ਹੋ ਜਾਏ ਜਿਹਨਾਂ ਦੇ ਔਲਾਦ ਨਹੀਂ, ਪਰ ਇੱਦਾਂ ਸੁੱਟ ਕਿਉਂ ਗਿਆ ਕੋਈ, ਕੂੜੇ ਕੂੜੇ 'ਚ ਸੁੱਟ ਗਿਆ। ਕਹਿੰਦੀ ਹੋਣੀ ਹੈ ਮਾਂ ਮੈਂ ਤੇਰੇ ਘਰ ਕਿਉਂ ਜੰਮੀ, ਮੈਨੂੰ ਹੀ ਵਾਧੂ ਸੀ, ਮੇਰੇ ਤੋਂ ਕੂੜੇ ਵੀ ਸੁੱਟ ਦਿੱਤਾ। ਅੱਛਾ ਭਲਾ ਇੱਦਾਂ ਕਿਉਂ ਹੋ ਰਿਹਾ, ਦਾਜ ਦੇ ਲੋਭੀਆਂ ਨੇ ਵੱਡੇ ਵੱਡੇ ਮੂੰਹ ਵੱਡੇ ਹੋਏ ਹੈ। ਅਸੀਂ ਚੰਗੇ ਇਨਸਾਨ ਜੋ ਗੁਰੂ ਸਾਹਿਬ ਨੇ ਸਾਨੂੰ ਬਣਾਇਆ, ਉਹ ਘਾਟ ਤੇ ਨਹੀਂ ਘੜੀ ਗਈ ਸਾਡੀ, ਕੱਲਾ ਮਾਫ ਕਰਨਾ ਵਾਹਿਗੁਰੂ ਵਾਹਿਗੁਰੂ ਕਹਿ ਕੇ ਨਹੀਂ ਪਤਾ ਲੱਗਦਾ ਵੀ ਸਿੱਖ ਬੜਾ ਪੱਕਾ ਹੈ। ਸਾਰਾ ਦਿਨ ਚੌਰ ਕਰੀ ਜਾਓ, ਸਾਰਾ ਦਿਨ ਬਾਣੀ ਵੀ ਪੜ੍ਹਦੇ ਰਹੋ, ਪਰ ਜਿੰਨਾ ਚਿਰ ਅਸੀਂ ਉਹਨੂੰ ਪ੍ਰੈਕਟੀਕਲੀ ਸਾਡੀ ਲਾਈਫ ਵਿੱਚ ਸਤਿਗੁਰੂ ਜੀ ਦੇ ਬਚਨ ਆਉਂਦੇ ਨਹੀਂ, ਉਹਨਾਂ ਚਿਰ ਗੁਰੂ ਸਾਡੀ ਜ਼ਿੰਦਗੀ 'ਚ ਆਇਆ ਨਹੀਂ। ਅਸੀਂ ਕਹਿੰਦੇ ਹਾਂ ਬੱਲੇ ਬੱਲੇ ਹੋਵੇ, ਉਹ ਬੱਲੇ ਬੱਲੇ ਤੇ ਉਹਨਾਂ ਦੀ ਵੀ ਹੁੰਦੀ ਹੈ ਜਿਹੜੇ ਸਾਦੇ ਕਰਦੇ ਨੇ, ਜਿਹੜੇ ਸਾਦੇ ਕਰਦੇ ਨੇ ਗੱਲਾਂ ਉਹਨਾਂ ਦੀਆਂ ਵੀ ਹੁੰਦੀਆਂ ਨੇ। ਲੋਕੀ ਕਹਿੰਦੇ ਆ ਫਲਾਣੇ ਨੇ ਵਿਆਹ ਕੀਤਾ, ਏਡਾ ਪੈਸੇ ਵਾਲਾ, ਏਡਾ ਅਮੀਰ ਬੰਦਾ ਸੀ, ਕੋਈ ਲੈਣ ਦੇਣ ਨਹੀਂ, ਧੀ ਦੇ ਦਿੱਤੀ ਮਗਰ ਕੀ ਰਹਿ ਗਿਆ, ਪਿੱਛੇ ਕੀ ਰਹਿ ਗਿਆ। ਸੋ ਮੇਰੇ ਕਹਿਣ ਦਾ ਭਾਵ ਕੀ ਹੈ, ਆਨੰਦ ਜਿਹੜੇ ਬੰਦੇ ਦੀ ਜ਼ਿੰਦਗੀ 'ਚ ਆ ਜਾਏ ਨਾ, ਉਹ ਕੁਛ ਨਹੀਂ ਮੰਗਦਾ, ਉਹਨੂੰ ਕਿਸੇ ਚੀਜ਼ ਦੀ, ਕਿਸੇ ਦਿਖਾਵਿਆਂ ਦੀ ਲੋੜ ਨਹੀਂ। ਸਸਤੇ ਬੰਦੇ ਜਿਹੜੇ ਹੁੰਦੇ ਨੇ ਨਾ, ਉਹ ਹਰ ਚੀਜ਼ ਮਹਿੰਗੀ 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 ਚਾਹੁੰਦੇ, ਕਿਉਂਕਿ ਖੁਦ ਸਸਤੇ ਹੁੰਦੇ ਨੇ, ਉਹ ਮਹਿੰਗਾ ਆਲੇ ਦੁਆਲੇ ਸ਼ਾਇਦ ਉਹਨਾਂ ਨੂੰ ਇਹ ਲੱਗਦਾ ਸ਼ਾਇਦ ਮੈਂ ਮਹਿੰਗਾ ਹੋ ਜਾਂਦਾ, ਸ਼ਾਇਦ ਮੈਂ ਮਹਿੰਗਾ ਹੋ ਜਾਂਗਾ। ਨਹੀਂ ਭਾਈ, ਮਾਫ਼ ਕਰਨਾ, ਮਹਿੰਗੇ ਕੱਪੜੇ ਪਾ ਕੇ ਕੋਈ ਮਹਿੰਗਾ ਨਹੀਂ ਬਣ ਜਾਂਦਾ, ਮਹਿੰਗੇ ਘਰ 'ਚ ਰਹਿ ਕੇ ਕੋਈ ਮਹਿੰਗਾ ਨਹੀਂ ਬਣ ਜਾਂਦਾ, ਮਹਿੰਗੀ ਗੱਡੀ 'ਚ ਰਹਿ ਕੇ ਕੋਈ ਮਹਿੰਗਾ ਨਹੀਂ ਬਣ ਜਾਂਦਾ, ਇਹ ਤੇ ਗੁਣ ਕਰਕੇ ਕੋਈ ਬੰਦਾ ਮਹਿੰਗਾ ਹੁੰਦਾ ਹੈ। ਅਸੀਂ ਆਪਣੀ ਉਹ ਖਾਨਾ ਪੂਰਤੀ ਕਰਦੇ ਹਾਂ ਜੀ, ਘਾਟ ਹੈ ਨਾ ਸਾਡੇ 'ਚ, ਅਸੀਂ ਕਹਿੰਦੇ ਹਾਂ ਉਹ ਘਾਟਾਂ ਨੂੰ ਸ਼ਾਇਦ ਢੱਕ ਲਾਂਗੇ, ਸਾਡੀਆਂ ਕਮੀਆਂ ਸ਼ਾਇਦ ਢੱਕੀਆਂ ਜਾਣਗੀਆਂ। ਇਹ ਸਸਤੇ ਬੰਦੇ ਹੁੰਦੇ ਨੇ ਜਿਹੜੇ ਮਹਿੰਗੇ ਸ਼ੋਸ਼ੇ ਕਰਦੇ, ਖੁਦ ਸਸਤੇ ਹੁੰਦੇ ਨੇ ਉਹ, ਜਿਹੜੇ ਅੰਦਰੋਂ ਰੰਗੇ ਹੋਏ ਹੋਣ, ਅੰਦਰੋਂ ਮਹਿੰਗੇ ਹੋਣ, ਉਹਨਾਂ ਨੂੰ ਝੂਠਿਆਂ ਦਿਖਾਵਿਆਂ ਦੀ ਕੋਈ ਲੋੜ ਨਹੀਂ, ਕੋਈ ਲੋੜ ਨਹੀਂ ਪੈਂਦੀ, ਉਹ ਤੇ ਵੈਸੇ ਹੀ ਕਿਰਪਾ ਹੈ। ਇਸ ਕਰਕੇ ਅਸੀਂ ਵੀ ਪਤਾ ਜ਼ਿੰਦਗੀ 'ਚ ਇਹ ਗੱਲ ਕਹਾਂਗੇ, ਰੋਜ਼ ਪੜ੍ਹਦੇ ਵੀ ਹਾਂ, ਤੁਹਾਡਾ ਬਹੁਤਾ ਟਾਈਮ ਨਹੀਂ ਲਵਾਂਗਾ ਕਿਉਂਕਿ ਤਕਰੀਬਨ ਘੰਟੇ ਦੇ ਨੇੜੇ ਤੇੜੇ ਤੇ ਹੋ ਵੀ ਚੱਲਾ, ਤੁਸੀਂ ਇੰਨੇ ਪਿਆਰ ਨਾਲ ਬੈਠੇ ਹੋ, ਬੜੀ ਖੁਸ਼ੀ ਵਾਲੀ ਗੱਲ। ਵੈਸੇ ਤੇ 70% ਮੈਨੂੰ ਉਹੀ ਦਿਸਦੇ ਨੇ ਜਿਹਨਾਂ ਨੂੰ ਮੈਂ ਜਾਣਦਾ ਇਕੱਲੇ ਇਕੱਲੇ ਨੂੰ, 70% ਸੰਗਤ ਵਿੱਚ ਉਹ ਹੈ ਜਿਹਨਾਂ ਨੂੰ ਮੈਂ ਇਕੱਲੇ ਇਕੱਲੇ ਨੂੰ ਜਾਣਦਾ ਵੀ ਆਹ ਕੌਣ ਹੈ, ਕਿੱਥੋਂ ਹੈ, ਆਹ ਕਿੱਥੋਂ ਹੈ, ਸਾਰੇ ਪਿਆਰ ਵਾਲੇ। ਬੜੇ ਧਿਆਨ ਨਾਲ ਤੁਸੀਂ ਇੰਨੇ ਚਿਰ ਤੋਂ ਬਹਿ ਕੇ ਵੀ ਹੁਣ ਵੀ ਇੰਨਾ ਚਿਰ ਟਿਕਾ ਬਖਸ਼ਿਆ ਹੈ, ਧੰਨਵਾਦ ਹੈ।
ਤੇ ਆਹ ਗੱਲ ਜੇ ਅਸੀਂ ਕਹਿੰਦੇ ਹਾਂ ਨਾ ਇਹਨੂੰ ਮਨੋ ਕਹੀਏ, ਹਿਰਦੇ ਚੋਂ ਕਹੀਏ, ਆਨੰਦ ਪਾਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, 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 ਪਾਇਆ ਸਹਿਜ ਸੇਤੀ ਗੁਰ ਨਾ ਪਾਇਆ ਸਹਿਜ ਸੇਤੀ, ਸਤਿਗੁਰ ਦਾ ਪਾਇਆ ਸਹਿਜ ਸੇਤੀ ਗੁਰ ਦਾ ਪਾਇਆ, ਸਹਿਜ ਸੇਤੀ ਪਾਇਆ ਸਹਿਜ ਸੇਤੀ ਸਤਿਗੁਰ ਦਾ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ ਸਤਿਗੁਰੂ ਮੈਂ ਪਾਇਆ, ਆਨੰਦ ਪਾਇਆ ਮੇਰੀ ਮਾਏ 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 ਸਤਿਗੁਰੂ ਮੈਂ ਪਾਇਆ, ਸਤਿਗੁਰੂ ਨੂੰ ਪਾ ਲਿਆ ਫਿਰ ਜ਼ਿੰਦਗੀ ਵਿੱਚ ਆਨੰਦ ਆਉਂਦਾ, ਸੱਚਾ ਗਿਆਨ ਪਾ ਕੇ ਫਿਰ ਆਨੰਦ ਆਉਂਦਾ, ਸਹੀ ਸਿੱਖਿਆ ਤੇ ਚੱਲ ਕੇ ਫਿਰ ਜ਼ਿੰਦਗੀ 'ਚ ਆਨੰਦ ਆਉਂਦਾ ਹੈ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ, ਗੁਰੂ ਤੇ ਜਾਣਿਆ, ਅਸਲੀ ਆਨੰਦ ਸਤਿਗੁਰੂ ਤੋਂ ਜਾਣਿਆ ਜਾਂਦਾ ਹੈ, ਮਹਾਰਾਜ ਸੱਚੇ ਪਾਤਸ਼ਾਹ ਸਾਡੇ ਤੇ ਮਿਹਰ ਕਰਨ, ਸੁੱਖ ਮੰਗਣੇ ਆ ਸੁੱਖ ਨੇ ਦੁੱਖ ਵਿੱਚ ਬਦਲ ਜਾਣਾ ਹੈ, ਆਨੰਦ ਮੰਗੀਏ, ਆਨੰਦ ਮੰਗੀਏ, ਇੱਕ ਵਾਰੀ ਜ਼ਿੰਦਗੀ 'ਚ ਆਨੰਦ ਆ ਜਾਏ ਬਸ ਫਿਰ ਆਓ। ਗੁਰੂ ਹਰਗੋਬਿੰਦ ਸਾਹਿਬ ਜੀ ਦਾ ਆਗਮਨ ਪੁਰਬ ਕੱਲ੍ਹ ਸਾਡਾ ਜਿੱਥੇ ਦੀਵਾਨ ਸੀ ਉੱਥੇ ਵੀ ਮਨਾ ਰਹੇ ਸੀ, ਮੇਰਾ ਖਿਆਲ ਇੱਥੇ ਵੀ ਅੱਜ ਇਸ ਸੰਬੰਧ 'ਚ ਹੋਏਗਾ ਪ੍ਰੋਗਰਾਮ, ਮੈਂ ਸੁਣਿਆ ਨਹੀਂ, ਪਰ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਜੀ ਦਾ ਆਗਮਨ ਪੁਰਬ, ਮੈਂ ਕੱਲ੍ਹ ਵੀ ਉੱਥੇ ਇੱਕ ਬੇਨਤੀ ਕੀਤੀ ਸੀ, ਸਤਿਗੁਰੂ ਜੀ 1595 ਈਸਵੀ 'ਚ ਆਏ ਨੇ, 1609 ਈਸਵੀ ਵਿੱਚ, ਅਸੀਂ ਕਿਉਂਕਿ ਇਹਨੂੰ ਹੀ ਸਮਝਣਾ, ਅਸੀਂ ਦੂਜੀਆਂ ਤਰੀਕਾਂ ਜਿਹੜੀਆਂ ਨੇ ਉਹ ਸਾਡੇ ਬੱਚਿਆਂ ਦੇ ਵੀ ਸਮਝ ਵਿੱਚ ਨਹੀਂ ਪੈਂਦੀਆਂ ਬਹੁਤੀਆਂ, ਚਾਹੀਦਾ ਇਹ ਤਰੀਕਾਂ ਫਿਕਸ ਕਰ ਦੇਣੀਆਂ ਚਾਹੀਦੀਆਂ ਨੇ, ਤਾਂ ਜੋ ਸਾਨੂੰ ਇਕੱਲੀ ਇਕੱਲੀ ਤਰੀਕ ਯਾਦ ਰਹੇ, ਇਹ ਚਾਹੀਦਾ, ਹੋਰ ਸਾਰੀਆਂ ਡੇਟਾਂ ਯਾਦ ਹੁੰਦੀਆਂ ਨੇ, ਪੱਕੀਆਂ ਹੁੰਦੀਆਂ ਨੇ, ਸਾਡੇ ਬਦਲਦੀਆਂ ਰਹਿੰਦੀਆਂ। ਚਲੋ ਬੇਨਤੀ ਜੋ ਕਰ ਰਹੇ, ਵੱਡੀ ਗੱਲ ਇਹ ਹੈ ਕਿ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ, ਜੋ ਮੈਂ ਕੱਲ੍ਹ ਵੀ ਕਿਹਾ ਸੀ, ਆਪਾਂ ਹੁਣ ਸਾਰੇ ਵਧਾਈਆਂ ਦਿੰਦੇ ਹਾਂ, ਸਟੇਟ ਸੈਕਟਰੀ ਨੇ ਕਹਿਣਾ ਹੈ, ਮੈਂ ਆਇਆ ਜਾਂ ਕੋਈ ਵੀ ਪ੍ਰਚਾਰਕ ਆਏਗਾ, ਸਾਧ ਸੰਗਤ ਜੀ, ਸਤਿਗੁਰੂ ਜੀ ਦੇ ਅਵਤਾਰ ਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਵਣ। ਬਸ ਨਿਬੜ ਗਿਆ, ਮੈਂ ਕਹਿ ਤਾਂ ਆਪਾਂ ਸੁਣ ਲਿਆ, ਵਧਾਈ ਹੋਵੇ ਜੀ, ਵਧਾਈ ਹੋਵੇ, ਇੱਕ ਦੂਜੇ ਨੂੰ ਮੈਸੇਜ ਭੇਜ ਦਿਓ, ਅੱਜ ਮਹਾਰਾਜ ਦਾ ਅਵਤਾਰ ਪੁਰਬ ਹੈ, ਬਹੁਤ ਬਹੁਤ ਵਧਾਈ, ਪਰ ਇਹਦੇ ਨਾਲ ਤੇ ਨਹੀਂ ਵਧਾਈ ਹੋਈ, ਅਸੀਂ ਕੀ ਵਧੇ, ਸਾਡੀ ਜ਼ਿੰਦਗੀ ਵਿੱਚ ਵਾਧਾ ਕੀ ਹੋਇਆ, ਅਸੀਂ ਸਤਿਗੁਰੂ ਵੱਲ ਕੋਈ ਕਦਮ ਪੁੱਟੀਏ, ਅੰਦਰੋਂ ਅਸੀਂ ਸਾਡੇ ਅੰਦਰ ਕੋਈ ਵਾਧਾ ਹੋਵੇ ਤਾਂ ਵਧਾਈ ਹੈ, ਅਸੀਂ ਉੱਥੇ ਹੀ ਖੜੇ ਰਹੇ ਹਾਂ ਸਾਡੇ ਲਈ ਕਾਹਦੀ ਵਧਾਈ ਹੈ, ਸਾਰਿਆਂ ਗੁਰਸਿੱਖਾਂ ਵਿੱਚੋਂ ਉਹਦੇ ਲਈ ਵਧਾਈ ਹੈ ਜਿਹੜਾ ਅੱਜ ਕੋਈ ਨਾ ਕੋਈ ਗੱਲ ਆਪਣੀ ਜ਼ਿੰਦਗੀ 'ਚ ਵਸਾਏ, ਜਿਹੜਾ ਆਪਣੇ ਆਪ ਨੂੰ ਬਦਲੇ, ਜਿਹੜਾ ਆਪਣੇ ਆਪ ਨੂੰ ਚੇਂਜ ਕਰੇ, ਉਹਦੇ ਲਈ ਵਧਾਈ ਹੈ, ਜਿਹੜਾ ਵਧੇ ਹੈ ਸਤਿਗੁਰੂ ਵੱਲ, ਲੱਖ ਲੱਖ ਵਧਾਈਆਂ ਨੇ ਉਹਨਾਂ ਨੂੰ।
ਜਿਹੜੇ ਵਧਣ ਵੱਧ ਰਹੇ ਨੇ। ਵੇਖੋ ਛੇਵੇਂ ਕੀ ਆਪਣੀ ਜ਼ਿੰਦਗੀ ਚ ਕੀਤਾ ਕੀ, ਅਸੀਂ ਉਹਨਾਂ ਬਚਨਾਂ ਨੂੰ ਲਾਗੂ ਕਰੀਏ। ਮੈਂ ਬੇਨਤੀ ਕਰਦਾ ਹੁੰਦਾ ਹੈ, ਕਈ ਲੋਕ ਇੱਥੇ ਕਹਿਣਗੇ ਅਸੀਂ ਸ਼ਹੀਦਾਂ ਨੂੰ ਬੜਾ ਮੰਨਦੇ ਹਾਂ, ਇੰਡੀਆ ਜਾਂਦੇ ਹਾਂ, ਪਾਠ ਕਰਾਉਂਦੇ ਹਾਂ, ਸ਼ਹੀਦਾਂ ਨੂੰ ਪੂਜਦੇ ਹਾਂ, ਸ਼ਹੀਦਾਂ ਨੂੰ ਮੰਨਦੇ ਹਾਂ। ਮੈਂ ਸਾਲ ਬਾਅਦ ਅਖੰਡ ਪਾਠ ਕਰਾਉਂਦਾ, ਅਸੀਂ ਸ਼ਹੀਦਾਂ ਨੂੰ ਮੰਨਦੇ ਹਾਂ, ਸ਼ਹੀਦਾਂ ਨੂੰ ਮੰਨਦੇ ਹਾਂ। ਬਸ ਤੁਸੀਂ ਸ਼ਹੀਦਾਂ ਦੀ ਮੰਨ ਲਓ, ਸ਼ਹੀਦ ਮੰਨੇ ਗਏ। ਜੇ ਤੂੰ ਸ਼ਹੀਦਾਂ ਦੀ ਮੰਨੀ ਨਹੀਂ, ਤੂੰ ਸ਼ਹੀਦ ਕੀ ਮੰਨੇ? ਜਿਹੜਾ ਬੰਦਾ ਸ਼ਹੀਦਾਂ ਦੀ ਜਗ੍ਹਾ ਤੇ ਜਾਂਦਾ ਮੱਥਾ ਟੇਕਦਾ, ਸ਼ਹੀਦਾਂ ਦੀ ਤੇ ਮੰਨੀ ਨਹੀਂ ਤੇ ਮੰਨਿਆ ਕੀ ਸ਼ਹੀਦ? ਸ਼ਹੀਦਾਂ ਦੀ ਮੰਨਣਾ ਸ਼ਹੀਦ ਨੂੰ ਮੰਨਣਾ, ਬਾਬਿਆਂ ਦੀ ਮੰਨਣਾ ਬਾਬੇ ਮੰਨਣੇ ਹੋਏ। ਮੰਨੋ ਬਚਨ ਕੀ ਹੈ, ਤੇ ਸਤਿਗੁਰਾਂ ਨੂੰ ਮੰਨਣਾ ਵੀ ਸਤਿਗੁਰਾਂ ਦਾ ਬਚਨ ਮੰਨਣਾ ਹੈ। ਸਤਿਗੁਰ ਦਾ ਬਚਨ ਮੰਨਣਾ ਸਤਿਗੁਰੂ ਮੰਨਣਾ ਹੈ। ਸਤਿਗੁਰੂ ਦਾ ਬਚਨ ਮੰਨਿਆ ਮੈਂ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਬਚਨ ਅਸੀਂ ਮੰਨੀਏ, ਉਹ ਮੇਰੀ ਪੀਰੀ ਦੇ ਮਾਲਕ ਸਨ, ਅਸੀਂ ਵੀ ਦੋਵੇਂ ਤਲਵਾਰਾਂ ਰੱਖਣੀਆਂ। ਛੇਵਿਆਂ ਨੇ ਦੋ ਪਾਈਆਂ, ਸੱਤਵਿਆਂ ਨੇ ਕਿਹੜੀ ਲਈ? ਛੇਵੇਂ ਦੋ ਦੋ ਦੇ ਮਾਲਕ ਸੀ ਮੇਰੀ, ਬੋਲੋ ਜੀ ਮੇਰੀ। ਸੱਤਵਿਆਂ ਨੇ ਕਿਹੜੀ ਲਾਤੀ? ਦਸਵਿਆਂ ਨੇ ਕਿਹੜੀ ਲਾਤੀ? ਇੱਕ ਸੀ ਕਿ ਦਸਵਿਆਂ ਕੋਲ? ਨਹੀਂ, ਦੋ ਸੀ। ਦੋ ਹਰ ਗੁਰਸਿੱਖ ਕੋਲ ਹੋਣੀਆਂ ਚਾਹੀਦੀਆਂ, ਇੱਕ ਗਿਆਨ ਖੜਕ, ਇੱਕ ਬਾਹਰ ਪਾਈ, ਇਹ ਦੋਵੇਂ। ਹੁਣ ਵੇਖੋ, ਕਾਮ ਉੱਠਦਾ ਬੰਦੇ ਦੇ ਅੰਦਰ, ਬਾਹਰਲੀ ਤਲਵਾਰ ਕੱਢੇਗੀ ਕਾਮ? ਕ੍ਰੋਧ ਉੱਠਦਾ ਬੰਦੇ ਦੇ ਅੰਦਰ, ਬਾਹਰਲੀ ਸ਼੍ਰੀ ਸਾਹਿਬ ਨਾ ਕੱਢੇਗਾ? ਲੋਭ ਉੱਠਿਆ ਅੰਦਰ, ਅੰਦਰੋਂ ਹੀ ਉੱਠਦੇ ਨੇ ਨਾ ਵਕਾਰ ਸਾਰੇ, ਇਹ ਵਕਾਰ ਅੰਦਰੋਂ ਹੀ ਉੱਠੇ। ਲੋਭ ਅੰਦਰੋਂ ਉੱਠਿਆ, ਮੋਹ ਅੰਦਰੋਂ ਉੱਠਦਾ ਹੈ, ਹੰਕਾਰ ਅੰਦਰੋਂ ਉੱਠਦਾ ਹੈ, ਇਹ ਬਾਹਰਲੀ ਤਲਵਾਰ ਨਾਲ ਕੱਟੇਗਾ? ਨਹੀਂ, ਇਹ ਅੰਦਰੋਂ ਹੀ ਉੱਠਣੇ ਨੇ ਤੇ ਅੰਦਰਲੀ ਗਿਆਨ ਖੜਕ ਨਾਲ ਹੀ ਕੱਟੇ ਜਾਣੇ ਨੇ। ਗੁਰੂ ਦਾ ਗਿਆਨ ਜਿਹਨੂੰ ਅਸੀਂ ਕਹਿੰਦੇ ਹਾਂ ਪ੍ਰਥਮ ਭਗਉਤੀ, ਇਹ ਭਗਉਤੀ ਜਿਹਨੂੰ ਅਸੀਂ ਸ਼ਕਤੀ ਕਹਿੰਦੇ ਹਾਂ, ਪਰਮਾਤਮਾ ਕਹਿੰਦੇ ਹਾਂ, ਜਿਹਨੂੰ ਮੱਤ ਮਾਤਾ, ਉਹ ਹੈ ਨਾ ਸਾਡੀ ਮਾਤਾ, ਪ੍ਰਥਮ ਭਗਉਤੀ ਜਿਹਨੂੰ ਅਸੀਂ ਕਹਿੰਦੇ ਹਾਂ। ਤੇ ਗਿਆਨ ਖੜਕ ਦੇ ਨਾਲ ਉਹ ਕਾਮ ਕੱਟਿਆ ਜਾਣਾ ਹੈ, ਕ੍ਰੋਧ ਕੱਟਿਆ ਜਾਣਾ ਹੈ, ਲੋਭ ਕੱਟਿਆ ਜਾਣਾ ਹੈ। ਗੁਰਸਿੱਖੋ, ਦੋਵੇਂ ਸਾਡੇ ਕੋਲ ਚਾਹੀਦੀਆਂ ਨੇ। ਇਹ ਬਾਹਰਲੀ ਤੇ ਤਾਂ ਹੈ ਵੀ ਮੇਰੇ ਅੰਦਰ ਹੈ, ਬਾਹਰਲੀ ਤੇ ਪ੍ਰਤੀਕ ਹੈ ਅੰਦਰਲੀ ਦਾ। ਗਿਆਨ ਖੜਕ ਅੰਦਰ ਹੈ, ਇੱਕ ਫਿਰ ਬਾਹਰ ਹੈ। ਇਹ ਬਾਹਰ ਵੀ ਤੇ ਵੇਖੋ ਰੱਖਿਆ ਕਰਦੀ ਹੈ ਸਾਡੀ, ਤੇ ਗਿਆਨ ਖੜਕ ਨੇ ਤੇਰੀ ਰੱਖਿਆ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਕਰਦੀ ਹੈ, ਵਕਾਰਾਂ ਤੋਂ। ਗਿਆਨ ਖੜਕ ਨੇ ਬਚਾਉਣਾ ਹੈ। ਗਿਆਨ ਖੜਕ ਦੀ ਪੂਜਾ ਕਰਨੀ ਬੜੀ ਜ਼ਰੂਰੀ ਹੈ, ਉਹ ਗਿਆਨ ਲੈਣਾ ਬੜਾ ਜ਼ਰੂਰੀ ਹੈ। ਉਹ ਜਿੰਨਾ ਅਸੀਂ ਸਮਝਦੇ ਜਾਵਾਂਗੇ ਓਨੀ ਉਹ ਤਲਵਾਰ ਅੰਦਰਲੀ ਮਜ਼ਬੂਤ ਹੁੰਦੀ ਜਾਏਗੀ। ਤੇ ਗਿਆਨ ਖੜਕ ਬੜੀ ਲਾਜ਼ਮੀ ਹੈ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਨੇ ਜੇ ਇਹ ਵੀ ਕਹਿ ਲਓ ਵੀ ਪ੍ਰਤੀਕ ਦੇ ਰੂਪ ਵਿੱਚ ਭਾਵੇਂ ਦੋਵੇਂ ਪਾ ਲਈਆਂ, ਪਰ ਲਈ ਨਹੀਂ ਗਈ ਮੁੜ ਕੇ, ਇਹ ਦੋਵੇਂ ਖਾਲਸੇ ਕੋਲ ਅੱਜ ਤੱਕ ਨੇ, ਮੀਰੀ ਦੀ ਵੀ ਪੀਰੀ ਦੀ ਵੀ, ਗਿਆਨ ਖੜਕ ਵੀ ਤੇ ਬਾਹਰਲੀ ਖੜਕ ਵੀ, ਸਿੱਖ ਕੋਲ ਦੋਵੇਂ ਨੇ ਔਰ ਦੋਵੇਂ ਚਾਹੀਦੀਆਂ ਨੇ। ਸਿੱਖ ਵੀ ਹੈ ਤੇ ਸਿੰਘ ਵੀ ਹੈ। ਸਿੱਖ ਕੌਮ ਹੈ, ਸਾਡਾ ਨਾਮ ਹੈ ਸਿੱਖ, ਸਾਡਾ ਤੁਖੱਲਸ ਹੈ ਸਿੰਘ। ਸਿੱਖ ਸਾਰੀ ਜ਼ਿੰਦਗੀ ਸਿੱਖਦੇ ਰਹਿੰਦੇ ਹਾਂ ਆਪਾਂ, ਇਹਦੇ ਨਹੀਂ ਕਹਿੰਦੇ ਸਿੰਘ ਕੌਮ ਹੈ, ਇਹ ਤਾਂ ਕਹਿੰਦੇ ਸਿੰਘ ਕੌਮ ਦੇ ਨਹੀਂ ਕਹਿੰਦੇ, ਸਿੱਖ ਕੌਮ ਕਹਿੰਦੇ ਹਾਂ। ਇਹ ਸਾਡੀ ਸਿੱਖ ਮੱਤ ਹੈ, ਸਿੱਖ ਕੌਮ ਹੈ, ਸਿੱਖ ਧਰਮ ਹੈ। ਕਿੱਦਾਂ ਕਹਿੰਦੇ ਹਾਂ ਸਿੰਘ ਧਰਮ ਹੈ? ਨਹੀਂ, ਸਿੱਖ ਸਾਡਾ ਨਾਮ ਹੈ, ਸਿੰਘ ਸਾਨੂੰ ਤੁਖੱਲਸ ਦਿੱਤਾ ਹੈ ਕਲਗੀ ਤੱਕ ਸੱਚੇ ਪਾਤਸ਼ਾਹ। ਅਸੀਂ ਸਿੱਖ ਵੀ ਹਾਂ, ਅਸੀਂ ਸਿੰਘ ਵੀ ਹਾਂ, ਸਿੱਖ ਹਾਂ ਜਦੋਂ ਗਿਆਨ ਖੜਕ ਸਾਡੇ ਕੋਲ ਹੈ। ਗੁਰੂ ਗ੍ਰੰਥ ਸਾਹਿਬ ਤੋਂ ਸਿੱਖਦੇ ਹਾਂ, ਅਸੀਂ ਸਿੱਖ ਹਾਂ। ਜਦੋਂ ਤਲਵਾਰ ਲੈ ਕੇ ਜੂਝਣ ਵਾਸਤੇ ਜਾਂਦੇ ਹਾਂ ਉਦੋਂ ਅਸੀਂ ਸਿੰਘ ਹਾਂ। ਇਸ ਕਰਕੇ ਦੋਵੇਂ ਬਣਨਾ ਹੈ, ਸੰਤ ਵੀ ਤੇ ਸਿਪਾਹੀ ਵੀ, ਦੋਵੇਂ ਤਲਵਾਰਾਂ ਸਾਡੇ ਕੋਲ ਹੋਣਗੀਆਂ ਤਾਂ ਮੀਰੀ ਪੀਰੀ ਦੇ ਮਾਲਕ ਦੀ ਖੁਸ਼ੀ ਹੈ।
ਤਾਂ ਗੁਰੂ ਹਰਗੋਬਿੰਦ ਸਾਹਿਬ ਦਾ ਥਾਪੜ ਹੈ ਸਾਡੇ ਤੇ ਵੀ ਦੋਵੇਂ ਨੇ ਤੇਰੇ ਕੋਲ, ਦੋਵੇਂ ਅਸੀਂ ਰੱਖੀਏ, ਮਜ਼ਬੂਤ ਹੋਈਏ, ਚੜ੍ਹਦੀ ਕਲਾ ਵਾਲੇ ਆਪਣੇ ਜੀਵਨ ਬਣਾਈਏ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਹ ਮਹਾਨ ਕਿਰਪਾ ਸਾਡੇ ਉੱਤੇ ਕੀਤੀ, ਇਸ ਕਰਕੇ ਉਹਨਾਂ ਨੇ ਅਕਾਲ ਤਖ਼ਤ ਦੀ ਸਿਰਜਣਾ ਕੀਤੀ। ਆ ਇੱਕ ਬੇਨਤੀ ਹੋਰ, ਅਕਾਲ ਤਖ਼ਤ ਦੀ ਸਿਰਜਣਾ ਕੀਤੀ, ਕਹਿੰਦੇ ਨੇ ਚੌਥੇ ਬੰਦੇ ਦਾ ਹੱਥ ਨਹੀਂ ਲੱਗਾ। ਇੱਕ ਤੇ ਭਾਈ ਗੁਰਦਾਸ ਜੀ, ਇੱਕ ਬਾਬਾ ਬੁੱਢਾ ਜੀ। ਜਦੋਂ ਚਿਣਾਈ ਕੀਤੀ, ਜਿਵੇਂ ਹੁਣ ਇਹਨੂੰ ਕਿੰਨੇ ਕਾਰੀਗਰਾਂ ਨੇ ਬਣਾਇਆ ਦਰਬਾਰ ਨੂੰ, ਅਕਾਲ ਤਖ਼ਤ ਕਿੱਡੀ ਵੱਡਾ ਥੜਾ ਬਣਿਆ ਪਹਿਲਾਂ ਵੱਡਾ। ਜਹਾਂਗੀਰ ਨੇ ਕਿਹਾ ਸੀ ਕੋਈ 2 ਫੁੱਟ ਉੱਚਾ ਥੜਾ ਨਹੀਂ ਬਣਾ ਸਕਦਾ, 12 ਫੁੱਟ ਉੱਚਾ ਬਣਾਇਆ ਸੀ, 12 ਫੁੱਟ ਉੱਚਾ ਥੜਾ ਜਦੋਂ ਤਖ਼ਤ ਬਣਿਆ ਪਹਿਲਾਂ। ਜਦੋਂ ਬਣਾਉਣ ਲੱਗੇ 2 ਨੇ ਹੱਥ ਲਾਇਆ, ਕਹਿੰਦੇ ਹੋਰ ਨਾ ਕੋਈ ਰਾਜ, ਹੋਰ ਮਿਸਤਰੀ ਨਹੀਂ ਆਏਗਾ ਕੋਈ, ਕਿਉਂ ਇਹ ਤਖ਼ਤ ਅਕਾਲ ਦਾ ਬਣ ਰਿਹਾ ਹੈ, ਇਹਨੂੰ ਹੱਥ ਵੀ ਉਹੀ ਲਾਣਗੇ ਜਿਹੜੇ ਕੇਵਲ ਇੱਕ ਅਕਾਲ ਪੁਰਖ ਦੇ ਪੁਜਾਰੀ, ਜਿਹੜੇ ਦੂਜੇ ਨੂੰ ਨਹੀਂ ਮੰਨਦੇ, ਜਿਹੜੇ ਇੱਕ ਰੱਬ ਨੂੰ ਮੰਨਣ ਵਾਲੇ ਆ, ਅਕਾਲ ਦੇ ਪੁਜਾਰੀ ਨੇ ਜਿਹੜੇ, ਉਹ ਹੱਥ ਲਾਣਗੇ। 6ਵੇਂ ਪਾਤਸ਼ਾਹ ਨੇ ਫਿਰ ਆਪ, ਜਿਵੇਂ ਮਜ਼ਦੂਰ ਚਾਹੀਦਾ ਨਾ ਇੱਕ ਇੱਟਾਂ ਫੜਾਉਣ ਵਾਸਤੇ, ਸੀਮੈਂਟ ਜਿਵੇਂ ਗਾਰਾ ਨੇੜੇ ਕਰਦੇ ਹਾਂ ਆਪਾਂ, ਮਹਾਰਾਜ ਆਪ ਨਾਲ ਲੱਗੇ, 3 ਨੇ ਹੱਥ ਲਾਇਆ, ਚੌਥੇ ਬੰਦੇ ਦਾ ਹੱਥ ਨਹੀਂ ਲੱਗਾ। ਕਹਿੰਦੇ ਤਖ਼ਤ ਅਕਾਲ ਦਾ ਬਣ ਰਿਹਾ ਹੈ, ਹੱਥ ਵੀ ਉਹਦਾ ਹੀ ਲੱਗੇਗਾ ਜਿਹੜਾ ਕੇਵਲ ਇੱਕ ਅਕਾਲ ਪੁਰਖ ਜੀ ਦਾ ਪੁਜਾਰੀ ਹੈ। ਤੇ ਇਹ ਵੀ ਕਿਹਾ ਸੀ ਇਹਦੀ ਚੜ੍ਹਦੀ ਕਲਾ ਉਦੋਂ ਹੀ ਹੈ ਜਦੋਂ ਇਹਦੇ ਤੇ ਕਾਬਜ਼ ਉਹ ਰਹਿਣਗੇ ਜਿਹੜੇ ਇੱਕ ਰੱਬ ਤੋਂ ਡਰਦੇ ਨੇ, ਹੋਰ ਨਹੀਂ ਡਰਦੇ ਕਿਸੇ ਤੋਂ, ਫਿਰ ਇਹਦੀ ਚੜ੍ਹਦੀ ਕਲਾ ਵੀ ਰਹੇਗੀ। 6ਵੇਂ ਪਾਤਸ਼ਾਹ ਨੇ ਅਕਾਲ ਤਖ਼ਤ ਸਿਰਜਿਆ, 5 ਵਾਰੀ ਹਮਲੇ ਹੋ ਚੁੱਕੇ ਆ, ਅਜੇ ਵੀ ਕਾਇਮ ਹੈ, ਖੜਵਾਂ ਗੁੰਬਦ ਹੈ ਸ੍ਰੀ ਅਕਾਲ ਤਖ਼ਤ ਸਾਹਿਬ ਦਾ, ਵੀਰ ਰਸ ਦਾ ਪ੍ਰਤੀਕ ਹੈ, ਵੀਰਤਾ ਦਾ ਪ੍ਰਤੀਕ ਹੈ, ਸੂਰਮਤਾਈ ਦਾ ਪ੍ਰਤੀਕ ਹੈ। ਜਿਵੇਂ ਕੋਈ ਬੰਦਾ ਇੱਦਾਂ ਅਕੜ ਕੇ ਖੜਿਆ ਹੁੰਦਾ ਹੈ, ਪੂਰਾ ਕੌਨਫੀਡੈਂਸ ਨਾਲ ਖੜਿਆ ਹੁੰਦਾ ਹੈ, ਸਿੱਧਾ ਹੋ ਕੇ ਖੜਿਆ ਹੁੰਦਾ ਹੈ, ਇੱਦਾਂ ਸਿੱਧਾ ਗੁੰਬਦ ਹੈ। ਤੇ ਦਰਬਾਰ ਸਾਹਿਬ ਨਿਮਰਤਾ ਦਾ ਪ੍ਰਤੀਕ ਹੈ, ਉਹ ਬੈਠਵਾਂ ਗੁੰਬਦ ਹੈ। ਨਿੱਕੀਆਂ ਨਿੱਕੀਆਂ ਗੱਲਾਂ ਵਿੱਚ ਰਮਜ ਸੀ ਜੋ ਉੱਥੇ ਦਰਬਾਰ ਸਾਹਿਬ ਕੰਪਲੈਕਸ ਜੋ ਬਣਿਆ ਉੱਥੇ, ਤੇ ਇੱਦਾਂ ਦੀ ਕਲਾਕਾਰਾਂ ਨੇ ਕਲਾ ਵਿਖਾਈ ਹੈ ਸਾਡੇ ਲਈ, ਤੇ ਉਹ ਕਲਾ ਵੇਖਣੀ ਬੜੀ ਔਖੀ ਹੈ, ਅਸੀਂ ਉੱਥੇ ਵਰਤ ਰਹੀ ਕਲਾ ਨੂੰ ਕੀ ਸਮਝਾਂਗੇ। ਉੱਥੋਂ ਦੇ ਜਿਹੜੀ ਕਲਾ ਵਿਖਾਈ ਹੈ ਨਾ, ਉਹ ਬੜੀ ਕਮਾਲ ਦੀ, ਕਾਰੀਗਰਾਂ ਨੇ ਕਮਾਲ ਕੀਤੀ ਹੈ ਉੱਥੇ। ਇੱਦਾਂ ਦੇ ਉੱਥੇ ਗੁੰਬਦ ਬਣਾਏ ਹੈ, ਗੁਰੂ ਸਾਹਿਬ ਨੇ ਇੱਦਾਂ ਦੀ ਖੇਡ ਰਚਾਈ ਉੱਥੇ। ਸੋ ਦੋਵੇਂ ਹਰਿਮੰਦਰ ਸਾਹਿਬ ਦੇ ਸਾਹਮਣੇ, ਔਰ ਅੱਜ ਤੱਕ ਉਸ ਤਖ਼ਤ ਦੀ ਚੜ੍ਹਦੀ ਕਲਾ ਹੈ, ਅੱਜ ਤੱਕ ਉਹ ਤਖ਼ਤ ਦੂਜਿਆਂ ਤਖ਼ਤਾਂ ਨੂੰ ਚੁਣੌਤੀਆਂ ਦਿੰਦਾ ਰਿਹਾ, ਅੱਜ ਤੱਕ ਦੇ ਰਿਹਾ, ਭਾਵੇਂ ਕਿ ਉਹਨੂੰ ਮਿਟਾਉਣ ਦੀ ਢਾਉਣ ਦੀ ਕੋਸ਼ਿਸ਼ ਕੀਤੀ ਗਈ, ਇਹਨਾਂ ਤੋਂ ਢਾਇਆ ਤੇ ਨਹੀਂ ਗਿਆ, ਢਾਣ ਵਾਲੇ ਖੁਦ ਢਹਿ ਗਏ, ਖਤਮ ਹੋ ਗਏ। ਹੁਣ ਇਹਨਾਂ ਨੇ ਨਵਾਂ ਕੰਮ ਫੜ ਲਿਆ, ਕਹਿੰਦੇ ਸਤਿਕਾਰ ਢਾ ਦਿਓ, ਅੰਦਰੋਂ ਢਾ ਦਿਓ, ਸਿੱਖਾਂ ਦੇ ਬਾਹਰੋਂ ਅਕਾਲ ਤਖ਼ਤ ਢਾਇਆ ਨਹੀਂ ਜਾਣਾ, ਸਿੱਖਾਂ ਦੇ ਅਕਾਲ ਤਖ਼ਤ ਅੰਦਰੋਂ ਢਾ ਦਿਓ, ਸਿੱਖਾਂ ਦੇ ਅੰਦਰੋਂ ਹੀ ਢਾ ਦਿਓ, ਬਿਲਡਿੰਗ ਰਹਿ ਜਾਏਗੀ ਅੰਦਰੋਂ ਢਹਿ ਜਾਏਗਾ। ਭਾਲਾ ਢਾਣ ਵਾਸਤੇ ਕੀ ਕੀਤਾ ਜਾ ਰਿਹਾ ਹੈ, ਜਿਵੇਂ 6 ਜੂਨ ਨੂੰ ਹੋਇਆ ਨਾ 6 ਜੂਨ ਨੂੰ, ਇਹ ਅੰਦਰੋਂ ਢਾਣ ਲਈ ਹੋ ਰਿਹਾ, ਸਤਿਕਾਰ ਹੀ ਨਾ ਰਵੇ ਅਕਾਲ ਤਖ਼ਤ, ਇਹ ਤਾਂ ਹੋਇਆ, ਸਿਸਟਮ ਹੀ ਖਤਮ ਹੋ ਜਾਏ। ਪਰ ਹੋਏਗਾ ਤੇ ਨਹੀਂ, ਕਿਉਂਕਿ ਚੜ੍ਹਦੀ ਕਲਾ ਵਾਲੇ ਗੁਰਸਿੱਖਾਂ ਦੀ ਕਮੀ ਨਹੀਂ, ਪਰ ਇਹ ਸਾਡੇ ਅੰਦਰੋਂ ਅਕਾਲ ਤਖ਼ਤ ਦਾ ਸਤਿਕਾਰ ਖਤਮ ਹੋ ਜਾਏ, ਅੰਦਰੋਂ ਢਾ ਦਿਓ। ਕਹਿੰਦੇ ਨੇ ਬਹੁਤ ਸਾਰੀਆਂ ਫਲਾਈਟਾਂ ਰੱਦ ਹੋ ਗਈਆਂ ਸੀ ਜਿੱਦਣ 6 ਜੂਨ ਨੂੰ ਝਗੜਾ ਹੋਇਆ ਸੀ, ਲੋਕੀ ਕਹਿੰਦੇ ਅਸੀਂ ਨਹੀਂ ਜਾਣਾ, ਉਹ ਅਸੀਂ ਮੱਥਾ ਟੇਕਣ ਨਹੀਂ ਜਾਣਾ, ਉੱਥੇ ਤੇ ਲੜਾਈ ਹੋ ਰਹੀ ਹੈ, ਉੱਥੇ ਤੇ ਝਗੜਾ ਹੋ ਰਿਹਾ ਸ੍ਰੀ ਅਕਾਲ ਤਖ਼ਤ ਸਾਹਿਬ। ਇਹ ਅੰਦਰੋਂ ਢਾਣ ਵਾਸਤੇ ਮਨਸੂਬੇ ਨੇ, ਸਾਨੂੰ ਲੱਗਦਾ ਐਵੇਂ ਹੀ ਮਾੜੀ ਜੀ ਝੜਪ ਹੋ ਗਈ, ਐਵੇਂ ਹੀ ਉੱਥੇ ਲੜ ਪਏ, ਇਹ ਐਵੇਂ ਨਹੀਂ ਹੁੰਦਾ, ਇਹ ਬਹੁਤ ਪਿੱਛੇ ਤੋਂ ਚੱਲੀਆਂ ਆ ਰਹੀਆਂ ਸਾਜਿਸ਼ਾਂ ਨੇ। ਗੁਰੂ ਘਰ ਦੀ ਸੱਚ ਦੀ ਆਵਾਜ਼ ਇਹਨਾਂ ਲੋਕਾਂ ਨੂੰ ਪਸੰਦ ਨਹੀਂ ਆਉਂਦੀ। ਜਦੋਂ ਤੋਂ ਗੁਰੂ ਨਾਨਕ ਸਾਹਿਬ ਨੇ ਪਹਿਲਾ ਹੋਕਾ ਲਾਇਆ ਨਾ ਕਿ ਮੈਂ ਜਨੇਊ ਨਹੀਂ ਪਾਉਣਾ, ਇਹ ਉਦਣ ਤੋਂ ਵਿਰੋਧਤਾ ਸ਼ੁਰੂ ਹੋਈ ਹੈ, ਅੱਜ ਤੱਕ ਚੱਲ ਰਹੀ ਹੈ। ਤਾਂ ਹੀ ਨਵੀਆਂ ਤੇ ਪਾਇਆ ਗਿਆ, ਤਾਂ ਹੀ ਦੇਗਾਂ 'ਚ ਉਬਾਲਿਆ ਗਿਆ, ਤਾਂ ਹੀ ਅਕਾਲ ਤਖ਼ਤ ਢਾਇਆ ਗਿਆ, ਔਰ ਅੱਜ ਤੱਕ ਇਹ ਸਿੱਖਾਂ ਦੀ ਵਿਰੋਧਤਾ ਤਾਂ ਹੀ ਹੋ ਰਹੀ ਹੈ। ਉਹ ਜਿਹੜੀ ਸੱਚ ਦੀ ਆਵਾਜ਼ ਹੈ ਉਹ ਇਹਨਾਂ ਨੂੰ ਪਸੰਦ ਨਹੀਂ। ਜਿਹੜਾ ਗੁਰੂ ਘਰ ਦਾ ਲੌਜਿਕ ਹੈ, ਜਿਹੜਾ ਅਸੀਂ ਆਪਣੇ ਨਿਆਣਿਆਂ ਨੂੰ ਦੱਸ ਨਹੀਂ ਸਕੇ, ਇਹਨਾਂ ਨੂੰ ਉਹ ਪਸੰਦ ਨਹੀਂ।
माफ करना सारे धर्म चंगे सी किसी धर्म की विरोधता नहीं करते पर जेडी बाद लील गल सिख धर्म करता है वो कोई नहीं कर सकता जेडी गल सिख कर सकते ने गुरु ग्रंथ साहब सच्चे पातशाह की बाणी जो कहती है वह बड़ी विचारधारा कमाल की है ते इन्हां ने कोई विरोध सिखा दा नहीं है ते साडी विचारधारा दा जो गुरु ग्रंथ साहब दा सच है इहदा ए विरोध करदे आ पर इह चेता भुल जांदे ने इस अकाल तख्त दी नींह गुरु हरगोबिंद साहब जी ने आप रखी भावें जो मर्जी हो जाए बहुत घाटा साडे विच होणगीआं पर उहदा सत्कार नहीं खत्म होना ना उह अकाल तख्त कदे खत्म हो सकदा है इह गुरु हरगोबिंद साहब उहदे सिरजनहार ने सो असी अकाल तख्त प्रति अपनी श्रद्धा भावना बना के रखनी है अपने असूल ने जेड़े जो साडे गुरु साहब ने सानू दसे है उस मर्यादा विच पक्के होना है अपने बच्चियां नू मर्यादा विच लेके आना है बस मर्यादा विच आ जाइए ताई असी सोहणे लगांगे सही सुंदर सोहणे कदों सोहणे बन जाईदा साध संग जिन रहणे जो गुरमुखां दी संगत विच आके बहिंदे आ संगत विच आके हाजरियां भरने आ फिर आपे सोहणे बन जाईदा वाह वाह करहे सही जन सोहणे तिन को परजा पूजा सो वाह वाह कहण वाले वाहिगुरु जपण वाले सच नाल जुड़े हुए उस वाहिगुरु जी नूं प्यारे लगदे ने इस करके असी जीव तों कहणा वाहिगुरु साडा मन वी कवे वाहिगुरु साडे कम्मां च वी होवे वाहिगुरु ਇਹ ਤਾਂ ਆਪਾਂ ਤਿੰਨ ਵਾਰੀ ਅਰਦਾਸ ਵਿੱਚ ਕਹਿੰਦੇ ਹਾਂ ਤੁਹਾਨੂੰ ਚੇਤਾ ਹੋਣਾ ਮੈਂ ਪਹਿਲਾਂ ਵੀ ਦੱਸਿਆ ਸੀ ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚੇਤਿਆ ਤਿੰਨ ਵਾਰੀ ਕਹਿੰਦੇ ਹਾਂ ਤਿੰਨ ਵਾਰੀ ਕਿਹਾ ਹੀ ਤਾਂ ਜਾਂਦਾ ਹੈ ਮੇਰੀ ਜੀਭ ਵੀ ਵਾਹਿਗੁਰੂ ਕਵੇ ਮੇਰਾ ਮਨ ਵੀ ਮੰਨੇ ਰੱਬ ਹੈ ਵਾਹਿਗੁਰੂ ਮੇਰਾ ਮਨ ਵੀ ਕਵੇ ਤੇ ਮੇਰੇ ਕੰਮਾਂ 'ਚ ਵੀ ਵਾਹਿਗੁਰੂ ਰਵੇ ਵੀ ਮੈਨੂੰ ਮਾਲਕ ਵੇਖਦਾ ਮੈਂ ਧੋਖਾ ਨਹੀਂ ਕਰਨਾ ਮੈਂ ਗਲਤ ਨਹੀਂ ਕਰਦਾ ਮਨ ਬਚ ਕ੍ਰਮ ਪ੍ਰਭ ਆਪਣਾ ਧਿਆਈ ਨਾਨਕ ਦਾਸ ਤੇਰੀ ਮੇਰੇ ਮਨ 'ਚ ਵੀ ਵਾਹਿਗੁਰੂ ਹੋਵੇ ਮੇਰੀ ਜੀਭ 'ਤੇ ਵੀ ਵਾਹਿਗੁਰੂ ਹੋਵੇ ਅਤੇ ਮੇਰੇ ਕੰਮਾਂ 'ਚ ਵੀ ਵਾਹਿਗੁਰੂ ਹੋਵੇ ਤਾਂ ਆਪਾਂ ਤਿੰਨ ਵਾਰੀ ਮੰਗ ਮੰਗਦੇ ਹਾਂ ਇਕੱਲੀ ਜੀਭ 'ਤੇ ਨਹੀਂ ਮੇਰਾ ਮਨ ਵੀ ਮੰਨੇ ਰੱਬ ਹੈ ਸੋ ਬਹੁਤ ਧੰਨਵਾਦ ਆਪ ਜੀ ਨੇ ਬਹੁਤ ਪਿਆਰ ਨਾਲ ਸੁਣਿਆ ਇੰਨਾ ਚਿਰ ਬੈਠੇ ਰਹੇ ਹੋ ਮੇਰੀ ਅਰਜ਼ ਹੈ ਇੰਨਾ ਚਿਰ ਸਜਿਓ ਅਰਦਾਸ ਤੋਂ ਬਾਅਦ ਹੀ ਚੱਲਣਾ ਪਾਇਓ ਪੰਜ ਮਿੰਟ ਨਾਲ ਕੋਈ ਫਰਕ ਨਹੀਂ ਪਏਗਾ ਹੁਣ ਅਰਦਾਸ ਹੀ ਹੋਣੀ ਅਰਦਾਸ ਹੋਣੀ ਹੈ ਆਨੰਦ ਸਾਹਿਬ ਪੜ੍ਹਨਾ ਹੈ ਹੁਕਮਨਾਮੇ ਸੁਣਨੇ ਨੇ ਫਿਰ ਆਪਾਂ ਚੱਲਾਂਗੇ ਜਿੱਥੇ ਇੰਨਾ ਚਿਰ ਬਹਿ ਗਏ ਪੰਜ ਮਿੰਟ ਹੋਰ ਦੇ ਦਿਓ ਫਿਰ ਸਾਰਿਆਂ ਨੇ ਆਪੋ ਆਪਣੇ ਘਰੋਂ ਕਰੀ ਚਾਲਾ ਪਾਉਣਾ ਮੈਂ ਕੈਲੀਫੋਰਨੀਆ ਵਿੱਚ ਭਾਵੇਂ ਨਹੀਂ ਸੀ ਇਸ ਵਾਰੀ ਆਉਣਾ ਚਾਹੁੰਦਾ ਕਿਉਂਕਿ ਅਸੀਂ ਪਹਿਲਾਂ ਪੂਰੇ 23-24 ਦਿਨ ਦਾ ਟੂਰ ਲਾ ਕੇ ਗਏ ਪਰ ਜਦੋਂ ਪਿਛਲੇ ਵਾਰ ਇੱਥੇ ਆਏ ਸੀ ਉਦੋਂ ਕਿਹਾ ਸੀ ਗੁਰਦੁਆਰਾ ਸਾਹਿਬ ਦੇ ਵੱਲੋਂ ਕਮੇਟੀ ਵੱਲੋਂ ਵੀ ਇੱਕ ਦਿਨ ਤੁਸੀਂ ਜਦੋਂ ਅਗਲੀ ਵਾਰੀ ਆਓਗੇ ਇੱਥੇ ਦੀਵਾਨ ਦਿਓ ਸੋ ਸਾਨੂੰ ਇਸ ਕਮੇਟੀ ਨੇ ਬੁਲਾਇਆ ਵੀ ਸੀ ਕਿਉਂਕਿ ਸਾਡੇ ਜੋ ਵੀਜ਼ੇ ਵਗੈਰਾ ਲੱਗੇ ਉਹ ਇਸ ਗੁਰਦੁਆਰਾ ਸਾਹਿਬ 'ਚੋਂ ਲੱਗੇ ਆ ਇੰਨੀ ਕੁ ਮੰਨਣੀ ਨਹੀਂ ਪੈਂਦੀ ਦੂਜੀ ਗੱਲ ਇਹ ਹੈ ਚਲੋ ਜਿੱਦਾਂ ਮਰਜ਼ੀ ਲਾ ਲਓ ਤੁਸੀਂ ਸਟੈਂਡ ਬਾਕੀ ਸੰਗਤ ਵੀ ਪਿਆਰ ਵਾਲੀ ਪਿਆਰ ਵਾਲੇ ਨੇ ਕਿਉਂਕਿ ਆਹ ਜਿਹੜਾ ਏਦਾਂ ਇਕਾਗਰਤਾ ਨਾਲ ਤੁਸੀਂ ਬੈਠਦੇ ਹੋ ਔਰ ਇੰਨਾ ਸੋਹਣਾ ਹਾਲ ਬਣਿਆ ਇਹ ਚੰਗਾ ਚਲੋ ਬਹਾਨੇ ਨਾਲ ਤੁਹਾਡੇ ਦੂਜੀ ਵਾਰੀ ਦਰਸ਼ਨ ਹੋ ਗਏ ਮੈਂ ਵੈਸੇ 2 ਸਾਲ ਬਾਅਦ ਪ੍ਰੋਗਰਾਮ ਦੀਵਾਨਾਂ ਦਾ ਐਤਕੀ ਅਸੀਂ 4 ਸਾਲ ਬਾਅਦ ਅਮਰੀਕਾ ਆਏ ਸੀ 4 ਸਾਲ ਬਾਅਦ ਇਹ ਸਾਰਾ ਇਸ ਵਾਰ ਟੂਰ ਬਣਾਇਆ ਸੀ ਅੱਗੇ ਤੋਂ ਸਮਾਂ ਬਣੇਗਾ ਕਦੇ ਫਿਰ ਆਪ ਜੀ ਦੇ ਦਰਸ਼ਨ ਕਰਾਂਗੇ ਕੈਲੀਫੋਰਨੀਆ 'ਚ ਭਾਵੇਂ ਮੈਂ ਸਮਾਪਤੀ ਕਰ ਗਿਆ ਸੀ ਉਦੋਂ ਜਦੋਂ ਸੈਕਰਾਮੈਂਟੋ ਦੀਵਾਨ ਹੋਇਆ ਸੀ ਪਰ ਆਹ ਜਿਹੜਾ ਦੀਵਾਨ ਹੈ ਇਹ ਕੈਲੀਫੋਰਨੀਆ ਦਾ ਇਹ ਸਮਝ ਲਓ ਅਸੀਂ ਇੰਡੀਆ 1 ਮਹੀਨਾ ਲਾ ਕੇ ਆਏ 10 ਜਗ੍ਹਾ ਗੁਰਮਤਿ ਸਮਾਗਮ ਕੀਤੇ 1 ਮਹੀਨੇ ਵਿੱਚ 4,500 ਪ੍ਰਾਣੀ ਇੰਡੀਆ ਵਿੱਚ ਅੰਮ੍ਰਿਤਧਾਰੀ ਹੋਇਆ ਜਦੋਂ ਮੈਂ ਇਸ ਮਹੀਨੇ ਗਿਆ ਸੀ ਇੰਡੀਆ 'ਚ ਅਲੱਗ ਅਲੱਗ ਜਗ੍ਹਾ ਅੰਮ੍ਰਿਤ ਸੰਚਾਰ ਹੋਏ ਬਹੁਤ ਚੜ੍ਹਦੀ ਕਲਾ ਨਾਲ ਪ੍ਰੋਗਰਾਮ ਕੀਤੇ ਫਿਰ ਵਾਪਸ ਆਏ ਸਾਨੂੰ ਇੰਨਾ ਲੱਗਦਾ ਵੀ ਅਜੇ ਇੰਡੀਆ ਗਏ ਹੀ ਨਹੀਂ ਇੱਥੇ ਹੀ ਆ ਅਜੇ ਸਾਨੂੰ ਭੁਲੇਖਾ ਇੱਦਾਂ ਹੀ ਪੈਂਦਾ ਵੀ ਅਜੇ ਇੱਥੇ ਹੀ ਆ ਅਜੇ ਵਾਪਸ ਨਹੀਂ ਗਏ ਪਰ ਸਾਡੇ ਨਿਊਯਾਰਕ ਵੱਲੋਂ ਸਾਰਾ ਹੀ ਹਿੱਸਾ ਰਹਿ ਗਿਆ ਉੱਧਰ ਫਿਰ 18 ਕੁ ਦਿਨ ਦਾ ਪ੍ਰੋਗਰਾਮ ਬਣਾ ਕੇ ਉੱਧਰ ਦੁਬਾਰਾ ਆਵਾਂਗੇ ਕਿਉਂਕਿ ਹੁਣ ਇੰਡੀਆ ਵਾਪਸ ਜਾਣਾ ਹੈ 2 ਦਿਨ ਸਿਆਟਲ ਵਿੱਚ ਦੀਵਾਨ ਹੈ ਨੇ ਅਜੇ ਉੱਥੇ ਜਾ ਕੇ ਫਿਰ ਵਾਪਸ ਚਲੇ ਜਾਣਾ ਹੈ ਬਹੁਤ ਧੰਨਵਾਦ ਹੈ ਪਰ ਇੱਕ ਗੱਲ ਹਾਂ ਸੱਚ ਇੱਕ ਯਾਦ ਆ ਗਈ ਮੇਰੇ ਗੱਲ ਮੈਂ ਜਾਂਦਾ ਜਾਂਦਾ ਕਹਿ ਜਾਂ ਕਿਉਂਕਿ ਮੈਨੂੰ ਇੱਥੋਂ ਦੀ ਸੰਗਤ ਨੇ ਕਿਹਾ ਸੀ ਥੋੜ੍ਹਾ ਜਿਹਾ ਤੁਸੀਂ ਦੱਸ ਦਿਓ
ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ। ਮੈਂ ਜਦੋਂ ਵੀ ਅਮਰੀਕਾ ਹੁੰਦਾ ਮੈਂ ਇੱਕ ਗੱਲ ਕਹਿੰਦਾ ਹੁੰਦਾ ਲਾਸਟ ਦੀਵਾਨ ਵਿੱਚ ਵੀ ਜੇ ਕੋਈ ਗੱਲ ਹੋਵੇ ਕਿਰਪਾ ਕਰਕੇ ਮੈਨੂੰ ਤੁਸੀਂ ਦੱਸਿਓ, ਮੈਂ ਸਪੈਸ਼ਲ ਟਿਕਟ ਲੈ ਕੇ ਵੀ ਆ ਜਾਂਗਾ, ਪਰ ਕੋਈ ਗੱਲ ਹੋਵੇ ਮੇਰੇ ਨਾਲ ਕਲੀਅਰ ਕਰਿਓ। ਆ ਮੈਂ ਥੋੜ੍ਹੇ ਦਿਨ ਪਹਿਲਾਂ ਅਮਰੀਕਾ ਵਿੱਚ ਹੀ ਹਾਂ ਅਤੇ ਇੱਕ ਟੀ ਵੀ 'ਤੇ ਮੁੱਦਾ ਪ੍ਰੋਗਰਾਮ ਆ ਰਿਹਾ ਸੀ, ਇੱਥੇ ਚੱਲਦਾ ਸੀ ਅਤੇ ਉਹ ਮੈਨੂੰ ਮੈਂ ਸੁਣਿਆ ਤਾਂ ਨਹੀਂ ਪ੍ਰੋਗਰਾਮ, ਕਿਉਂਕਿ ਅਸੀਂ ਗੱਡੀ ਵਿੱਚ ਸੀ, ਸਾਡਾ ਫੋਨ ਵੀ ਨਹੀਂ ਲੱਗਾ ਉੱਥੇ, ਫੋਨ ਟਰਾਈ ਕਰਦੇ ਰਹੇ। ਉਹ ਗੱਡੀ ਵਿੱਚ ਹੋਣ ਕਰਕੇ ਵਾਰ ਵਾਰ ਗੱਲ ਨਹੀਂ ਸੀ ਹੋ ਸਕਦੀ ਅਤੇ ਉਹ ਮੈਨੂੰ ਦੱਸਿਆ ਗਿਆ ਕਿ ਉਹਦੇ ਵਿੱਚ ਕੋਈ ਸਿੰਘ ਇੱਦਾਂ ਲੈ ਕੇ ਆਏ ਸੀ ਮੁੱਦਾ ਵੀ ਇਹਨਾਂ ਦੇ ਢੱਡਰੀਆਂ ਪਿੰਡ ਦੇ ਵਿੱਚ ਮਾਨਸਿਕ ਰੋਗੀ ਨੇ, ਬਿਮਾਰ ਨੇ ਅਤੇ ਇਹ ਲੋਕਾਂ 'ਚ ਉਪਦੇਸ਼ ਦਿੰਦੇ ਆ, ਆਪਣੇ ਪਿੰਡ ਦੀ ਇਹ ਗੌਰ ਨਹੀਂ ਕਰਦੇ, ਇੱਦਾਂ ਉਹਨਾਂ ਨੇ ਕਿਹਾ। ਉਹਨੂੰ ਐਡਾ ਵੱਡਾ ਇਸ਼ੂ ਬਣਾਇਆ, ਸਾਨੂੰ ਉਹਨਾਂ ਬੱਚਿਆਂ ਨਾਲ ਹਮਦਰਦੀ ਹੈ। ਹਰੇਕ ਪਿੰਡ ਵਿੱਚ ਤੁਸੀਂ ਜਿੰਨੇ ਪਿੰਡਾਂ 'ਚ ਆਏ ਤੁਹਾਡੇ ਇੰਡੀਆ 'ਚ ਪਰਿਵਾਰ ਨੇ ਪਿੱਛੇ, ਇਹਨਾਂ ਇਹਨਾਂ ਦੇਸ਼ਾਂ 'ਚ ਵੀ ਮਾਨਸਿਕ ਰੋਗੀ ਹੈ, ਕਈ ਬੱਚੇ ਜੰਮਦੇ ਨੇ, ਜਨਮ ਤੋਂ ਹੀ ਇੱਦਾਂ ਹੁੰਦੇ ਆ। ਮੈਂ ਆਪਣੇ ਪਿੰਡ ਵਿੱਚ ਇੱਥੋਂ ਜਦੋਂ ਗਿਆ ਮੈਂ ਇੰਡੀਆ, ਇਸ ਵਾਰ ਸੰਗਰਾਮ 'ਤੇ ਵੀ ਮੈਂ ਇਹ ਗੱਲ ਕਲੀਅਰ ਕੀਤੀ ਸਟੇਜ 'ਤੇ ਬੋਲ ਕੇ, ਅਤੇ ਮੈਂ ਆਪਣੇ ਪਿੰਡ ਪਤਾ ਕਰਵਾਇਆ, ਮੈਂ ਕਿਹਾ ਵੀ ਕੀ ਗੱਲ ਹੈ ਸਾਡੇ ਪਿੰਡ 'ਚ ਕਿਉਂ ਇੱਦਾਂ ਲੋਕ ਪੈਦਾ ਹੋ ਰਹੇ ਆ। ਉਹ ਮੈਨੂੰ ਸਾਰੇ ਪਿੰਡ ਦੇ ਆਏ, ਇੱਥੇ ਵੀ ਸਾਡੇ ਨੌਜਵਾਨ ਹੈ ਉੱਥੋਂ ਦਾ, ਉਹ ਸਾਰੇ ਪਿੰਡ ਦੇ ਮੈਨੂੰ ਕਹਿੰਦੇ ਬਾਬਾ ਜੀ 6-7 ਹਰੇਕ ਪਿੰਡ 'ਚ ਹੁੰਦੇ ਨੇ ਕੋਈ ਬੱਚਾ ਜਾਂ ਕੋਈ ਬਜ਼ੁਰਗ ਜਾਂ ਕੋਈ ਬੀਬੀ ਮਾਨਸਿਕ ਰੋਗੀ ਹੁੰਦੇ, ਆਮ ਘਰਾਂ ਵਿੱਚ ਕਈ ਵਾਰੀ ਬੱਚੇ ਇੱਦਾਂ ਦੇ ਪੈਦਾ ਹੋ ਜਾਂਦੇ ਨੇ। ਉਹ 3 ਮੇਰੇ ਵੀ ਜਨਮ ਤੋਂ ਪਹਿਲਾਂ ਦੇ ਨੇ ਅਤੇ 2-3 ਹੁਣ ਨੇ ਜਿਹਨਾਂ ਦਾ ਪੂਰਾ ਦਿਮਾਗ ਕੰਮ ਨਹੀਂ ਕਰਦਾ, ਉਹ ਟੋਟਲ 5-6 ਨੇ, 2-4 ਹੋਰ ਨੇੜੇ ਨੇੜੇ ਦੇ ਪਿੰਡਾਂ ਦੇ ਬੱਚਿਆਂ ਨੂੰ ਇਕੱਠੇ ਕਰਕੇ ਬਣਾ ਲਿਆ ਵੀ ਢੱਡਰੀਆਂ ਦੇ ਵਿੱਚ ਕਹਿੰਦੇ ਜੀ ਇਹ ਗੌਰ ਨਹੀਂ ਕਰਦੇ, ਉੱਥੇ ਲੋਕ ਮਾਨਸਿਕ ਰੋਗੀ ਪੈਦਾ ਹੋ ਰਹੇ ਆ। ਮੈਂ ਹੈਰਾਨ ਹੋਇਆ ਵੀ ਹਰੇਕ ਪਿੰਡ ਵਿੱਚ 7 ਨੇ। ਹੁਣ ਮੈਂ 12 ਨੂੰ ਇੰਡੀਆ ਜਾਣਾ, ਕੋਈ ਮੇਰੇ ਨਾਲ ਚੈਨਲ ਵਾਲਾ ਚਾਹੇ ਕੋਈ ਮੇਰੇ ਨਾਲ ਚੱਲੇ, ਆਪਾਂ ਇਕੱਲੇ ਇਕੱਲੇ ਘਰ ਜਾ ਕੇ ਇੰਟਰਵਿਊ ਲਓ ਲੋਕਾਂ ਦੀ, ਸਾਰੇ ਪਿੰਡ ਵਿੱਚ ਫਿਰੋ। ਜੇ ਪਿੰਡ ਵਿੱਚ 200-300-400 ਘਰ ਹੈ, 400 ਘਰ ਦੇ ਵਿੱਚੋਂ 4-5 ਬੱਚੇ ਇੱਦਾਂ ਦੇ ਹੋਣਗੇ ਜੋ ਸਾਰਿਆਂ ਪਿੰਡਾਂ 'ਚ ਨੇ, ਹਰੇਕ ਪਿੰਡ ਵਿੱਚ ਨੇ। ਜਾਣ ਬੁੱਝ ਕੇ ਉਹ ਐਡਾ ਵੱਡਾ ਮੁੱਦਾ ਬਣਾਇਆ, ਕਹਿੰਦੇ ਜੀ ਇਹ ਅਤੇ ਅਸੀਂ ਹੋਸਪਿਟਲ ਪਰਮੇਸ਼ਰ ਦੁਆਰ ਬਣਾ ਰਹੇ ਹਾਂ, ਇੱਥੋਂ ਦੀ ਸੰਗਤ ਕਮੇਟੀ ਨੇ ਵੀ ਵੇਖਿਆ, 3 ਕਰੋੜ ਰੁਪਇਆ ਲੱਗ ਗਿਆ, ਬਿਲਡਿੰਗ ਬਣ ਗਈ ਹੈ, ਫ੍ਰੀ ਹੋਸਪਿਟਲ ਚਲਾਉਣਾ ਹੈ। ਅਤੇ ਤੁਸੀਂ ਮੈਨੂੰ ਇੱਕ ਬੰਦਾ ਬਾਂਹ ਖੜੀ ਕਰਕੇ ਦੱਸੇ, ਮੈਂ ਅਮਰੀਕਾ ਆਇਆ ਮੈਂ ਕਿਤੇ ਵੀ ਸਟੇਜ 'ਤੇ ਬੋਲਿਆ ਹੋਵੇ ਵੀ ਉੱਠੋ ਭਾਈ ਜੇਬਾਂ ਖਾਲੀ ਕਰੋ, ਕੱਢੋ ਥੋੜ੍ਹੀ ਥੋੜ੍ਹੀ ਮਾਇਆ, ਮੈਂ ਹੋਸਪਿਟਲ ਬਣਾ ਰਿਹਾ ਉਹਦੇ 'ਚ ਹਿੱਸਾ ਪਾਓ, ਕਿਤੇ ਨਹੀਂ ਅਨਾਊਂਸਮੈਂਟ ਕਰਦੇ ਅਸੀਂ, ਕਿਸੇ ਜਗ੍ਹਾ ਨਹੀਂ ਬੋਲਦੇ ਵੀ ਸਾਨੂੰ ਮਾਇਆ ਚਾਹੀਦੀ ਹੈ। ਜੋ ਸੰਗਤ ਤਿਲ ਫੁੱਲ ਕੀਰਤਨ ਭੇਟਾ ਦਿੰਦੀ ਵੀ ਹੈ ਉਹ ਜਾ ਕੇ ਉੱਥੇ ਲੱਗਿਆ ਵੇਖੋ, ਮੇਰੇ ਨਾਂ 1 ਰੁਪਈਆ ਬੋਲ ਦੀ ਪ੍ਰੋਪਰਟੀ ਵਿਖਾਓ, ਬਾਂਹ ਤੋਂ ਫੜ ਕੇ ਸਟੇਜ ਤੋਂ ਥੱਲੇ ਲਾ ਦਿਓ। ਪਰ ਮੈਂ ਹੈਰਾਨ ਹੋ ਜਾਂਦਾ ਜਦੋਂ ਇੱਦਾਂ ਦੀਆਂ ਗੱਲਾਂ ਬਿਨਾਂ ਹੀ ਕਿਸੇ ਗੱਲ ਤੋਂ ਵੀ ਹਰ ਪਿੰਡ ਵਿੱਚ 5-7 ਹੈ ਨੇ, ਉਹ ਢੱਡਰੀਆਂ ਨੂੰ ਕਿਉਂ ਇਸ਼ੂ ਬਣਾਇਆ ਜਾਂਦਾ? ਕਾਰਨ ਪਤਾ ਇੱਕੋ ਹੀ ਹੈ, ਇੱਕ ਚੈਨਲ ਮੇਰੇ ਨਾਲ ਨਾਲ ਫਿਰਦਾ ਹੈ, ਦੂਜੇ ਚੈਨਲਾਂ ਨੂੰ ਇਹ ਹੋ ਜਾਂਦਾ ਲੋਕ ਹੁਣ ਇਹਨੂੰ ਕਿਉਂ ਵਹਿੰਦੇ ਆ, ਦੂਜਾ 'ਚ ਇਹ ਪ੍ਰੋਬਲਮ ਵਿੱਚ ਚੈਨਲਾਂ ਦੇ ਵਿੱਚ ਮੁਸ਼ਕਲਾਂ ਆ ਖੜੀਆਂ ਹੋ ਜਾਂਦੀਆਂ, ਵਿਚਾਲੇ ਉਹਨੂੰ ਲੈ ਲੈਂਦੇ ਨੇ ਵੀ ਇਹਦੇ ਸਪੋਰਟ ਕਰਦੇ ਆ, ਇਹ ਚੈਨਲ ਇਹਨਾਂ ਦੀ ਲਾਈਵ ਕਰ ਰਿਹਾ ਪ੍ਰੋਗਰਾਮ, ਬਸ ਇਹਨਾਂ ਦੇ ਰੌਲੇ ਕਰਕੇ ਉਹ ਐਡਾ ਵੱਡਾ ਇਸ਼ੂ ਖੜਾ ਕਰ ਲਿਆ ਵੀ ਵੇਖੋ ਜੀ ਇਹਨਾਂ ਦੇ ਪਿੰਡੇ ਗੌਰ ਨਹੀਂ ਕਰਦੇ। ਸੋ ਮੈਂ ਸਿਰਫ ਇੰਨੀ ਬੇਨਤੀ ਕਰਨੀ ਚਾਹੁੰਦਾ, ਜਾਂ ਰਾਹ ਪਏ ਜਾਣੀਏ ਜਾਂ ਵਾਹ ਪਏ ਜਾਣੀ, ਆਓ ਮਿਲੋ ਗੱਲ ਕਰੋ, ਉੱਥੇ ਆਓ ਆ ਕੇ ਚੰਗੀ ਤਰ੍ਹਾਂ ਵੇਖੋ, ਕਾਗਜ਼ ਪੱਤਰ ਫੋਲੋ, ਜਿੱਥੇ ਕਚਹਿਰੀਆਂ 'ਚ ਜਾ ਕੇ ਚੈੱਕ ਕਰ ਲਓ, ਸਾਰਾ ਕੁਝ ਚੈੱਕ ਕਰੋ, ਫਿਰ ਅਸਲ 'ਚ ਰਿਪੋਰਟ ਸਾਹਮਣੇ ਆਉਂਦੀ ਹੈ। ਵੇਖੋ ਇਲਜ਼ਾਮ ਲਾ ਦੇਣਾ ਬੜਾ ਸੌਖਾ ਹੈ, ਉਦਣ ਮੰਨਿਆ ਜਾਂਦਾ ਜਿੱਦਣ ਸਿੱਧ ਹੋ ਜਾਂਦਾ, ਉਹ ਇਲਜ਼ਾਮ ਉਦਣ ਮੰਨਿਆ ਜਾਏਗਾ ਜਿੱਦਣ ਕਲੀਅਰ ਕਰੋਗੇ ਵੀ ਹੈ ਗੱਲ ਕਿ ਐਵੇਂ ਕਹਿ ਦਿੱਤਾ। ਅਤੇ ਜਦੋਂ ਇਲਜ਼ਾਮ ਦੀ ਗੱਲ ਕਰਦੇ ਹਾਂ ਫਿਰ ਮੈਂ ਸੋਚਦਾ ਵੀ ਇਹ ਤਾਂ ਵੱਡਿਆਂ ਵੱਡਿਆਂ ਨੂੰ ਨਹੀਂ ਬਖਸ਼ਦੇ, ਇਹ ਤਾਂ ਵੱਡਿਆਂ ਵੱਡਿਆਂ 'ਤੇ ਗੱਲਾਂ ਕਰੀ ਜਾਂਦੇ ਨੇ, ਕਰਨ ਵਾਲਿਆਂ ਨੇ ਕਰਨੀਆਂ ਹੀ ਨੇ। ਉਦੋਂ ਜਿਵੇਂ ਅਸੀਂ ਆ ਭਾਈ ਸਾਹਿਬ ਮੇਲੇ ਤੋਂ ਬੈਠੇ ਆ, ਉੱਥੇ ਸੈਕਟਰੀ ਜੀ ਨੇ ਕਿਹਾ ਸੀ, ਕਹਿੰਦੇ ਬਾਬਾ ਜੀ ਤੁਹਾਡਾ ਹੌਸਲਾ ਪਰਖਦੇ ਆ, ਤੁਸੀਂ ਨਾ ਹੀ ਕੁਝ ਬੋਲਿਆ ਕਰੋ, ਇਹ ਤੁਸੀਂ ਹੌਸਲਾ ਰੱਖਿਆ ਕਰੋ, ਇਹ ਵੇਖਦੇ ਆ ਵੀ ਇਹ ਠੰਡੇ ਕਿੰਨੇ ਕੁ ਨੇ, ਤੁਸੀਂ ਨਾ ਹੀ ਕਿਹਾ ਕਰੋ। ਪਰ ਮੈਨੂੰ ਪਤਾ ਕੰਮ ਪੁੱਠਾ ਹੈ, ਦੁਨੀਆ ਦੋਨੇ ਪਾਸੇ ਦੰਦੇ ਨੇ, ਅੱਛਾ ਜੇ ਤਾਂ ਬੋਲੋ ਫਿਰ ਕਹਿਣਗੇ ਲਓ ਜੀ ਇਹਨਾਂ ਨੂੰ ਕੀ ਲੋੜ ਆ ਕਲੀਅਰ ਕਰਨ ਦੀ, ਦੁਨੀਆ ਤਾਂ ਕਹਿੰਦੀ ਵੀ ਹੁੰਦੀ ਹੈ, ਅੱਛਾ ਜੇ ਨਾ ਬੋਲੋ ਕਹਿਣਗੇ ਜੇ ਸੱਚੇ ਸੀ ਫਿਰ ਬੋਲੇ ਨਹੀਂ।
ਪੁੱਠੇ ਪਾਸੇ ਚੱਲ, ਕਿਉਂਕਿ ਜਿਹੜਾ ਬੰਦਾ ਜਵਾਬ ਨਹੀਂ ਦਿੰਦਾ ਉਹਨੂੰ ਕਹਿਣਗੇ ਲੈ ਜੇ ਗੱਲ ਹੁੰਦੀ ਫਿਰ ਜਵਾਬ ਨਾ ਦਿੰਦੇ। ਤਾਂ ਮੈਂ ਇਹ ਗੱਲ ਕਹਿ ਰਿਹਾ ਵੀ ਮੈਂ ਹੈਰਾਨ ਹਾਂ, ਮੈਨੂੰ ਗਏ ਨੂੰ ਅਜੇ ਮਹੀਨਾ ਹੋਇਆ ਮੈਂ ਸਟੇਜ ਤੇ ਬੋਲ ਕੇ ਗਿਆ ਜਾਣ ਲੱਗਿਆ, ਚੈਨਲ ਵਾਲਿਆਂ ਨੇ ਜੇ ਕੋਈ ਗੱਲ ਲਿਆਉਣੀ ਹੈ ਪਹਿਲਾਂ ਮੇਰੀ ਜਿਹੜੀ ਮੇਰੀ ਸਟੇਟਮੈਂਟ ਉਹ ਵੀ ਲਿਆਓ ਨਾਲ ਸਾਹਮਣੇ ਲਿਆਓ ਪਹਿਲਾਂ ਵੀ ਉਹਨਾਂ ਨੇ ਆ ਕਿਹਾ ਵੀ ਤੁਹਾਨੂੰ ਜਿਹੜਾ ਇੱਡੀ ਬਿਲਡਿੰਗ ਹੋਸਪਿਟਲ ਫ੍ਰੀ ਬਣਿਆ ਹੈ ਉਹ ਨਹੀਂ ਦਿਸਦਾ। ਅੱਛਾ ਸੋਚੋ ਵੀ ਉਹਦੇ ਵਿੱਚ ਤੇ ਸਾਰੇ ਪੰਜਾਬ ਦੇ ਲੋਕ ਆਉਣਗੇ, ਇਕੱਲੇ ਢੱਡਰੀਆਂ ਦੇ ਕੀ, ਭਾਵੇਂ ਸਾਰੇ ਪੰਜਾਬ ਦੇ ਆ ਕੇ ਉੱਥੇ ਇਲਾਜ ਕਰਾ ਲੈਣ ਆਪਣਾ ਜਦੋਂ ਹੋਸਪਿਟਲ ਦੇ ਬਾਣੀ ਦੇ ਆ। ਅੱਛਾ ਜੇ ਮੈਂ ਆਪਣੇ ਪਿੰਡ 'ਚ ਕੁਝ ਬਣਾ ਦਿੰਦਾ ਫਿਰ ਪਤਾ ਇਹਨਾਂ ਨੇ ਕੀ ਕਹਿਣਾ ਸੀ, ਉਹ ਪਿੰਡ ਦਾ ਹੀ ਕੀਤਾ ਹੈ ਲੋਕਾਂ ਲਈ ਕੀ ਕੀਤਾ, ਫਿਰ ਇੰਨਾ ਚੱਲ ਪੈਣਾ ਵੀ ਪਿੰਡ ਲਈ ਤੇ ਸਾਰੇ ਕਰਦੇ ਨੇ ਸਮਾਜ ਲਈ ਕੀ ਕੀਤਾ। ਸੋ ਇਸ ਕਰਕੇ ਇਹ ਬੇਨਤੀ ਮੈਂ ਤਾਂ ਮਾਫ਼ੀ ਮੰਗ ਕੇ ਕਹਿ ਰਿਹਾ, ਮੈਨੂੰ ਇਹ ਦੋ ਮਿੰਟ ਕਲੀਅਰ ਕਰਨੀ ਪਈ, ਮੈਂ ਮਾਫ਼ੀ ਚਾਹੁੰਦਾ। ਮੈਂ ਚਾਹੁੰਦਾ ਨਹੀਂ ਸੀ ਤੁਹਾਡਾ, ਕਿਉਂਕਿ ਗੱਲ ਗੁਰੂ ਜੀ ਦੀ ਹੋ ਰਹੀ ਹੈ ਉਧਰਲਾ ਰੰਗ ਫਿਰ ਰੰਗ 'ਚ ਭੰਗ ਪੈ ਜਾਂਦੀ, ਪਰ ਇਹ ਮੇਰੀ ਮਜਬੂਰੀ ਹੈ। ਮੈਨੂੰ ਕਮੇਟੀ ਸੱਜਣਾ ਨੇ ਕਿਹਾ ਸੀ ਵੀ ਇੱਥੇ ਵੀ ਕਈਆਂ ਲੋਕਾਂ 'ਚ ਭੁਲੇਖੇ ਪੈ ਜਾਂਦੇ, ਮੈਨੂੰ ਤਾਂ ਸਮਝ ਨਹੀਂ ਆਉਂਦੀ ਭੁਲੇਖੇ ਮਿੰਟ 'ਚ ਹੀ ਪੈ ਜਾਂਦੇ ਨੇ ਤੁਹਾਡੇ ਅੰਦਰ, ਮਿੰਟ 'ਚ ਨਿਕਲ ਜਾਂਦੇ ਨੇ, ਇਹ ਪੈਂਦੇ ਹੀ ਕਿਉਂ ਨੇ। ਵੀ ਜੇ ਕੋਈ ਗੱਲ ਹੈ ਉਹਨੂੰ ਕਲੀਅਰ ਕਰਿਆ ਕਰੋ ਜ਼ਰੂਰ, ਤੁਸੀਂ ਇੰਡੀਆ ਆਓ ਮੇਰੇ ਨਾਲ ਬੈਠੋ, ਨਹੀਂ ਕੋਈ ਜਵਾਬ ਦੇ ਸਕਾਂਗਾ ਫਿਰ ਜੋ ਮਰਜ਼ੀ ਕਹਿ ਲਓ, ਸੰਤੁਸ਼ਟੀ ਨਾ ਹੋਈ ਫਿਰ ਜੋ ਮਰਜ਼ੀ ਕਹਿ ਲਓ, ਪਰ ਇੰਨਾ ਹੀ ਨਹੀਂ ਵੀ ਜਿਹੜਾ ਉੱਠੇ ਜਿਹਦਾ ਦਿਲ ਕਰਦਾ ਹੈ ਉਹ ਇਹੋ ਜਿਹੀਆਂ ਗੱਲਾਂ ਤੋਂ ਜ਼ਰੂਰ ਧਿਆਨ ਰੱਖਣਾ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਨ, ਪਾਣੀ ਗੰਧਲੇ ਨੇ ਸਾਡੇ ਪੰਜਾਬ ਦੇ ਹੋ ਰਹੇ ਨੇ, ਇਹ ਫਰਜ਼ ਹੈ ਸਰਕਾਰਾਂ ਦਾ, ਇਹ ਬੜੇ ਵੱਡੇ ਪ੍ਰੋਜੈਕਟ ਨੇ ਜੋ ਸਰਕਾਰਾਂ ਦੇ ਕਰਨ ਵਾਲੇ ਕੰਮ ਨੇ। ਪਾਣੀ ਖਰਾਬ ਹੋ ਰਿਹਾ, ਹਵਾ ਦੂਸ਼ਿਤ ਹੋ ਰਹੀ ਹੈ, ਇਸ ਸਾਡਾ ਕੰਮ ਜਿੰਨਾ ਅਸੀਂ ਲੋਕਾਂ ਨੂੰ ਅਵੇਅਰ ਕਰ ਸਕਦੇ ਹਾਂ ਦੱਸ ਸਕਦਾ, ਜਿਹੜਾ ਕੰਮ ਮੇਰੇ ਕਰਨ ਵਾਲਾ ਹੈ ਮੈਂ ਕਰ ਰਿਹਾ। ਤੁਸੀਂ ਇੰਡੀਆ ਵੇਖੋ, ਵੱਡੇ ਵੱਡੇ ਪੰਗੇ ਅਸੀਂ ਗਾਉਣ ਵਾਲਿਆਂ ਨਾਲ ਲੈ ਲੈਂਦੇ ਹਾਂ, ਜਿਨ੍ਹਾਂ ਵੱਲ ਕੋਈ ਉਂਗਲ ਨਹੀਂ ਕਰਦਾ, ਜਿਹੜਾ ਪਖੰਡ ਹੈ, ਮਸਤਾਂ ਦੇ ਵਿਰੁੱਧ ਕੋਈ ਨਹੀਂ ਬੋਲਦਾ, ਡਟ ਕੇ ਬੋਲਦਾ, ਕੋਈ ਨਾਮਧਾਰੀਆਂ ਨਾਲ ਗੱਲ ਨਹੀਂ ਕਰਦਾ, ਅੱਜ ਤੱਕ ਨਹੀਂ ਕੀਤੀ ਕਿਸੇ ਨੇ। ਪਖੰਡੀ ਨੇ ਜੀ ਬਾਬੇ ਉੱਥੇ ਇੱਦਾਂ ਕਰਦੇ ਆ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਚੋਰ ਨਹੀਂ ਹੁੰਦਾ, ਬੰਦੇ ਤੇ ਚੋਰ ਹੁੰਦਾ। ਗੁਰੂ ਗ੍ਰੰਥ ਸਾਹਿਬ ਤੇ ਚਦੋਆ ਨਹੀਂ ਲੱਗਦਾ, ਗੁਰੂ ਗ੍ਰੰਥ ਸਾਹਿਬ ਬਿਨਾਂ ਚਦੋਏ ਤੋਂ ਹੋਣਗੇ, ਉਹ ਬਾਬੇ ਤੇ ਚਦੋਆ ਹੁੰਦਾ। ਗੁਰੂ ਗ੍ਰੰਥ ਸਾਹਿਬ ਨੂੰ ਲਿਆਉਂਦੇ ਵੀ ਨੇ ਸਰੂਪ ਹਜ਼ੂਰੀ 'ਚ ਲੈ ਕੇ ਆਉਣਗੇ, ਗੁਰੂ ਗ੍ਰੰਥ ਸਾਹਿਬ ਉੱਤੇ ਨੀਵੇਂ ਉਹ ਬਾਬਾ ਉੱਚਾ ਬੈਠਦਾ, ਕੋਈ ਜ਼ਰੂਰਤ ਨਹੀਂ ਕਰਦਾ ਉਹਨਾਂ ਨਾਲ ਗੱਲ ਕਰਨ ਦੀ, ਪਰ ਡਟ ਕੇ ਉੱਥੇ ਬੋਲੀਦਾ। ਭਾਵੇਂ ਸਰਸੇ ਵਾਲੇ, ਭਾਵੇਂ ਭਨਿਆਰੇ ਵਾਲੇ, ਭਾਵੇਂ ਕਿੰਨੇ ਤਰ੍ਹਾਂ ਦਾ ਪਖੰਡ ਹੈ, ਡਟ ਕੇ ਇਹ ਸਟੇਜ ਦੇ ਉੱਤੇ ਬੇਨਤੀਆਂ ਕਰੀਦੀਆਂ ਨੇ। ਤੁਸੀਂ ਇੰਟਰਨੈਟ ਤੇ ਸਾਰਾ ਕੁਝ ਵੇਖ ਸਕਦੇ, ਜਿਹੜਾ ਬੰਦਾ ਸੁਣਨ ਵਾਲਾ ਕਦੇ ਸਵਾਲ ਨਹੀਂ ਕਰਦਾ, ਜਿਹਨੇ ਚੰਗੀ ਤਰ੍ਹਾਂ ਸਾਨੂੰ ਵੇਖਿਆ ਜਾਂ ਨੋਟ ਕੀਤਾ ਹੈ ਉਹ ਕਦੇ ਸਵਾਲ ਨਹੀਂ ਕਰਦਾ, ਇਹ ਉਹੀ ਹੈ ਜਿਹਨਾਂ ਨੇ ਕਿਸੇ ਦੀ ਸੁਣੀ ਹੈ, ਸਾਨੂੰ ਕਦੇ ਆਵਾਜ਼ ਨਹੀਂ ਕਰਦੇ। ਇਸ ਕਰਕੇ ਮੈਂ ਬੇਨਤੀ ਕਰਾਂਗਾ, ਪਰਮੇਸ਼ਰ .tv ਇੰਟਰਨੈਟ ਤੇ ਵੈਬਸਾਈਟ ਹੈ, ਪਰਮੇਸ਼ਰ .tv ਉਹਨੂੰ ਚੈੱਕ ਕਰਿਆ ਕਰੋ, ਉਹਦੇ 'ਤੇ ਸਭ ਕੁਝ ਕਲੀਅਰ ਹੋ ਜਾਂਦਾ, ਉਹਦੇ 'ਤੇ ਸਭ ਕੁਛ। 2 ਸਾਲ ਦੇ ਦੀਵਾਨ ਚੈੱਕ ਕਰੋ, ਇਕੱਲਾ ਇਕੱਲਾ ਦੀਵਾਨ ਸੁਣੋ, ਉਹਦੇ 'ਚ ਹਰੇਕ ਗੱਲ ਮੈਂ ਸਟੇਜ 'ਤੇ ਕਲੀਅਰ ਕਰਦਾ, ਕਦੇ ਇੱਦਾਂ ਪੜਦਾ ਨਹੀਂ ਰੱਖੀਦਾ, ਕੋਈ ਕਿਸੇ ਤਰ੍ਹਾਂ ਦਾ ਸਵਾਲ ਕਰਦਾ ਉਹਦਾ ਜਵਾਬ ਸੰਗਤ ਵਿੱਚ ਜ਼ਰੂਰ ਦੇਈਦਾ, ਕਦੇ ਲੁਕੋ ਨਹੀਂ ਰੱਖਦਾ। ਇਸ ਕਰਕੇ ਮੇਰੀ ਬੇਨਤੀ ਹੈ, ਕੋਈ ਵੀ ਕਿਸੇ ਨਾਲ ਵੀ ਤੁਹਾਡਾ ਪ੍ਰੇਮ ਹੈ, ਤੁਸੀਂ ਸੱਚਾਈ ਲੱਭਣ ਦੀ ਕੋਸ਼ਿਸ਼ ਕਰੋ, ਇੱਦਾਂ ਹੀ ਨਹੀਂ, ਹਮੇਸ਼ਾ ਸੁਣ ਕੇ ਨਹੀਂ ਮੰਨਣੀ, ਵੇਖ ਕੇ ਮੰਨੋ। ਚੰਗਾ ਕਹੋ ਤਾਂ ਵੀ ਵੇਖ ਕੇ, ਅਤੇ ਗੱਲ ਕਰੋ ਤਾਂ ਵੀ ਅੱਖੀਂ ਵੇਖ ਲਓ ਪਹਿਲਾਂ। ਧੰਨਵਾਦ ਸਮੂਹ ਪ੍ਰਬੰਧਕਾਂ ਦਾ, ਪ੍ਰਬੰਧਕ ਕਮੇਟੀ ਦਾ, ਸਾਰਿਆਂ ਵੀਰਾਂ ਦਾ। ਗੱਜ ਕੇ ਹੁਣ ਆਨੰਦ ਸਾਹਿਬ 'ਚ ਬੋਲਿਓ, ਕੋਈ ਰਸਨਾ ਵਾਂਝੀ ਨਾ ਰਹੇ, ਗੂੰਜਾਂ ਪਾ ਦਿਓ। ਰਾਮ ਕਲੀ ਮਹੱਲਾ ਤੀਜਾ, ਆਨੰਦ ਓਅੰਕਾਰ ਸਤਿਗੁਰ ਆਨੰਦ ਪਾਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸਿੱਧੀ ਮਨ ਦੀਆਂ ਵਾਧਾਰੀਆਂ, ਪਰਵਾਰ ਭਰੀਆਂ ਸ਼ਬਦ ਗਾਵਣਿਆ, ਸ਼ਬਦੋਂ ਗਾਵੋ ਹਰੀ ਕੇ ਨਾਮ ਜੀ ਵਸਾਇਆ, ਸਾਹਿਬਾ ਕਿਆ ਹਰੀ ਕਰਦੇ, ਸਿੱਖ ਸਲਾਹ
Thank you.
ਸੰਤ ਖਾਲਸਾ ਧੰਨ ਹੈ ਤੇਰੀ ਸਾਧ ਸੰਗਤ ਜੀ ਧੰਨ ਹੈ ਆਇਆ ਸਖਤ ਕਾਲ